दूजा कनेक्शन ते भी वाहिगुरु साहिब जी एक ओंकार सतनाम करता पुरख निरभउ निरवै अकाल मूरत अजूनी सैवं गुर प्रसाद वाहगुरु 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 परम सन्मान जो गुरु सवार्यो सिख विशेष कॉलेज लुधियाना वालों चल रही SMC गुरमत क्लास USA विच आप सारिआं नूं जी आया। अज दा साडा विशा ज्ञानी दित सिंह जी दे नाल संबंधित है जिसनूं असीं पिछले हफ्ते शुरू कीता सी। कुछ कु जीवन दीआं विचारां मुढ़ली उन्हां दा जन्म मुढ़ली एजुकेशन पंथक सरगर्मियां विच किवें हिस्सा लिया आर्या समाज दे विच किवें उह हिस्सा बण के रहे वो असीं कुछ विचारा पिछले हफ्ते कर चुके हैं। इंसाइक्लोपीडिया ऑफ सिखिज्म दे विच भाई दीप सिंह जी दे बारे जो भी दर्ज किया गया है कि भाई दीप सिंह जी ते उन्हां दे मित्र भाई जवाहर सिंह जी सिक्खी विच आउण तों बाद भी बहुत देर आर्या समाजियां दे नाल संबंध इन्हां ने बनाई रखिया। भगत लक्ष्मण सिंह जी ने अंग्रेजी च लिखी अपनी कातम कथा लिखी है भगत लक्ष्मण सिंह ने उहदे च इन्हां बारे एक स्पष्ट जी गल लिखी है आई नो हो हाई वाज दी अस्टीम इन विच दीज मैन हैड बीन हेल्ड इन दी आर्या समाज। ये 25 नवंबर 1888 दे जलसे तो पिछों ही टुटे ये संबंध जिहड़े सन जो आर्या समाज लाहौर की 11वीं वरेगंढ दे मनाउण लई कीता गया जलसा सी उत्थे समागम कीता गया सी। उस समागम तो बाद इन्हां दे संबंध जिहड़े सी आर्या समाज नालों टुट गए। पिछले हफ्ते असीं जदों विचार कीती सी तां आर्या समाज की पुस्तक सत्यार्थ प्रकाश के कुछ हवाले आप जी दे नाल मैं सांझे कीते सन। उन्हां दीआं घटनावां ते इस जलसे विच गुरु साहिबान दे बारे गलत कीतियां गईआं टिप्पणियां जिन्हां ने गुरु साहिब जी दे किरदार बारे भी गलत टिप्पणियां कीतियां उन्हां ने इन्हां भाई साहिब भाई दीप सिंह जी जवाहर सिंह जी इन्हां दे जीवन नूं बड़ी वड्डी ठेस लगी क्योंकि गुरु की गल सुन लैनी जां गुरु की नरादरी सुन लैनी ये सब तो वड्डा गुनाह हुंदा है। जदों साडे सामने साडे गुरु की गल गुनाह करे साढ़े बारे कुछ कह दे कोई गल नहीं साडे सज्जन व साथी बारे कोई गल करे कोई गल नहीं पर जदों गुरु बारे कोई गलत निपटा चिन्नी करे तो उहदा जवाब सानू हर हालत देना चाहिए है। कदी भी सानू ये गल्लां बर्दाश्त नहीं करनिया चाहिए कि गुरु साहिबान बारे नुकता चीनी करे तो दो सज्जन जिहड़े सी ये गुरु साहिबान बारे जदों आर्या समाजियां ने नुकता चीनियां कीतियां तो उन्होंने सदा लई अलविदा कह के सिख सभा लहर दे विच पूरी तरह शामिल हो गए। तो भगत लक्ष्मण सिंह ने उस पुस्तक दे विच अगे जा के फिर जिक्र किया है जदों ज्ञानी दीप सिंह की शख्सियत बारे वो गल लिखते हैं उन्होंने भगत लक्ष्मण सिंह बायोग्राफी जिहड़ी उन्होंने लिखी है डॉक्टर द सिख कल्चर सेंटर कलकत्ता वालों वो उन्होंने इस गल का जिक्र जिहड़ा है वह सारा किया है। इस इन्हां घटनावां का जिक्र उत्थे मिलता है उस पुस्तक के पन्ना नंबर 58 के उत्ते इस घटना का एक जिक्र जिहड़ा मिलता है कि उन्होंने अनुसार बच्छोवाली के आर्या समाज मंदिर सालाना जलसे में जोशीले आर्या समाजियों वालों सिख गुरुआ बारे गलत गल्लां कही गई जो उन्हें लिखा मैं वो आप जी ने साझा कर रहा हाँ। उस विशाल जलसे में किसी भी जिम्मेवार व्यक्ति ने इसका विरोध में एक शब्द भी ना किया। भाई जवाहर सिंह जो आर्या समाज के मीत प्रधान सन उन्होंने मित्र भाई दित सिंह जी ज्ञानी जो शक्तिशाली लेखक सन और भाई मैया सिंह जी जो तकड़े बुलारे ते लेखक सन आर्या समाजियों विचों बाहर निकल आए तो इत्थों गल साबित हुंदी है कि जदों उन्होंने ये गल की जां गुरु साहिबान के खिलाफ टिप्पणियां कीतियां तां ये उत्थों
ਬਾਹਰ ਜਿਹੜੇ ਸੀ ਨਿਕਲ ਆਏ। ਤੋਂ 1888 ਤੱਕ ਸਿੰਘ ਸਭਾਵਾਂ ਤੇ ਆਰੀਆ ਸਮਾਜੀਆਂ ਦੇ ਜਿਹੜੇ ਆਪਸੀ ਸੰਬੰਧ ਸੀ ਇਹ ਬੜੇ ਸੁਖਾਵੇ ਸਨ, ਕਿਉਂਕਿ ਸਿੰਘ ਸਭਾਈਏ ਤੇ ਆਰੀਆ ਸਮਾਜੀਆਂ ਦੇ ਕੁਝ ਸਿਧਾਂਤ ਮਿਲਦੇ ਸਨ, ਉਹ ਵੀ ਮੂਰਤੀ ਪੂਜਕ ਨਹੀਂ ਸਨ, ਕੁਝ ਗੱਲਾਂ ਮਿਲਦੀਆਂ ਸਨ। ਪਰ ਜਦੋਂ ਉਹਨਾਂ ਨੇ ਉਹ ਗੱਲਾਂ ਮਿਲਣ ਦੀ ਆੜ ਹੇਠ ਗੁਰੂ ਸਾਹਿਬਾਨ ਬਾਰੇ ਹੀ ਟਿੱਪਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਫਿਰ ਇਸ ਸੰਬੰਧਾਂ ਵਿੱਚ ਜਿਵੇਂ ਜ਼ਹਿਰ ਪੈ ਜਾਂਦੀ ਹੈ, ਇਸ ਤਰ੍ਹਾਂ ਦਾ ਸੰਬੰਧ ਆਪੋ ਵਿੱਚ ਵਿਗੜ ਗਿਆ। ਤਾਂ ਉਸ ਉਸੇ ਪੁਸਤਕ ਦੇ ਵਿੱਚ ਉਹਨਾਂ ਨੇ ਜੋ ਜ਼ਿਕਰ ਕੀਤਾ ਹੈ ਗਿਆਨੀ ਦਿੱਤ ਸਿੰਘ ਜੀ ਦਾ, ਭਾਈ ਦਿੱਤ ਸਿੰਘ ਜੀ ਦਾ, ਉਹ ਲਿਖਦੇ ਨੇ ਵੀ ਸ਼੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਜੋ 1873 ਵਿੱਚ ਸਥਾਪਿਤ ਹੋਈ ਸੀ ਉਹਦੇ ਮੋਢੀ ਮੈਂਬਰਾਂ ਦੇ ਵਿੱਚੋਂ ਵੀ ਗਿਆਨੀ ਦਿੱਤ ਸਿੰਘ ਜੀ ਸਨ। ਉਹਨਾਂ ਬਾਰੇ ਜੋ ਉਹਨਾਂ ਲਿਖਿਆ ਭਾਈ ਲਛਮਣ ਸਿੰਘ ਜੀ ਦੀ ਬਾਇਓਗ੍ਰਾਫੀ ਦੇ ਵਿੱਚ ਉਹਨਾਂ ਨੇ ਜੋ ਉਹਦੇ 'ਚ ਲਿਖਿਆ ਮੈਂ ਉਹਦੀ ਜ਼ਿਕਰ ਤੁਹਾਡੇ ਨਾਲ ਕਰ ਰਿਹਾ ਹਾਂ। ਗਿਆਨੀ ਕਰਤਾਰ ਸਿੰਘ ਸਰਹੱਦੀ ਨੇ ਵੀ ਇੱਕ ਪੁਸਤਕ ਲਿਖੀ ਹੈ, ਉਹਨਾਂ ਨੇ ਵੀ ਇਹ ਸਿੰਘ ਸਭਾ ਲਹਿਰ ਦਾ ਸੁਨਹਿਰੀ ਅਤੇ ਮਹਾਨ ਪਰਉਪਕਾਰੀ ਇਤਿਹਾਸ ਲਿਖਿਆ। 1974 ਦੇ ਵਿੱਚ ਕਿਤਾਬ ਛਪੀ ਸੀ, ਇਹਦੇ ਪੇਜ ਨੰਬਰ 94-95 ਦੇ ਉੱਤੇ ਉਹਨਾਂ ਨੇ ਇਹ ਗੱਲ ਲਿਖੀ ਹੈ ਕਿ ਅੰਮ੍ਰਿਤਸਰ ਦੇ ਮਿਸ਼ਨਰੀ ਸਕੂਲ ਵਿੱਚ ਪੜ੍ਹਦੇ 4 ਸਿੱਖ ਵਿਦਿਆਰਥੀਆਂ ਵੱਲੋਂ ਈਸਾਈ ਬਣਨ ਦੀ ਇੱਛਾ ਦੇ ਐਲਾਨ ਤੋਂ ਸਭ ਨੂੰ ਚਿੰਤਾ ਵਿੱਚ ਪਾ ਦਿੱਤਾ। ਅਖੀਰ ਕਲਗੀਧਰ ਦਰਵੇਸ਼ ਪਿਤਾ ਜੀ ਦੇ ਹੇਠ ਲਿਖੇ 5 ਗੁਰਮੁਖ ਪਰਮ ਸਹੰਸ ਗੁਰਸਿੱਖਾਂ ਦੇ ਹਿਰਦੇ ਅੰਦਰ ਪੰਥਕ ਗੁਰਦੁਆਰੀ ਇੱਕ ਅਗੰਮੀ ਧੂਪ ਪਈ ਤਾਂ ਉਹ ਹੰਸਾਂ ਦੇ ਨਾਮ ਠਾਕੁਰ ਸਿੰਘ ਸੰਧੇ ਵਾਲੀਆ, ਪ੍ਰੋਫੈਸਰ ਭਾਈ ਗੁਰਮੁਖ ਸਿੰਘ ਜੀ ਜਿਨ੍ਹਾਂ ਦਾ ਜ਼ਿਕਰ ਅਸੀਂ ਕੱਲ੍ਹ ਸੁਣਿਆ, ਗਿਆਨੀ ਦਿੱਤ ਸਿੰਘ ਜੀ, ਭਾਈ ਦਿੱਤ ਸਿੰਘ ਜੀ, ਸਰਦਾਰ ਭਾਈ ਮਈਆ ਸਿੰਘ ਜੀ ਔਰ ਸਰਦਾਰ ਭਾਈ ਜਵਾਹਰ ਸਿੰਘ ਜੀ, ਇਹ 5 ਗੁਰਸਿੱਖ ਸਨ ਜਿਨ੍ਹਾਂ ਦੇ ਅੰਦਰ ਕਹਿੰਦੇ ਨੇ ਅਗੰਮੀ ਧੂਪ ਪਈ। ਤੋ ਉਹਨਾਂ ਨੇ ਉਸ ਕਿਤਾਬ ਦੇ ਫੁੱਟ ਨੋਟ ਦੇ ਵਿੱਚ ਵੀ ਇੱਕ ਗੱਲ ਲਿਖੀ ਹੈ ਕਿ ਪਰਮ ਹੰਸ ਸਰਦਾਰ ਠਾਕਰ ਸਿੰਘ ਜੀ ਸੰਧੇ ਵਾਲੀਏ ਹੀ ਸਨ ਜਿਨ੍ਹਾਂ ਨੇ ਆਪਣੇ ਦੂਜੇ 4 ਸਾਥੀਆਂ ਦੀ ਮਦਦ ਨਾਲ 1873 ਵਿੱਚ ਸਿੰਘ ਸਭਾ ਲਹਿਰ ਜਿਹੜੀ ਸੀ ਉਹ ਫਿਰ ਸ਼ੁਰੂ ਕਰ ਦਿੱਤੀ ਜਾਂ ਜਾਰੀ ਕਰ ਦਿੱਤੀ। ਤੋ ਗਿਆਨੀ ਕਰਤਾਰ ਸਿੰਘ ਜੀ ਸਰਹੱਦੀ ਦੇ ਹਵਾਲੇ ਦੇ ਨਾਲ ਹੀ ਜਿਹੜੇ ਡਾਕਟਰ ਨਰਿੰਦਰ ਸਿੰਘ ਜੀ ਕਪੂਰ ਨੇ ਇੱਕ ਪੁਸਤਕ ਲਿਖੀ ਹੈ, ਉਹਨਾਂ ਦੇ ਵਿੱਚ ਕੁਛ ਘਟਨਾਵਾਂ ਦਾ ਵਰਣਨ ਜਿਹੜਾ ਹੈ ਉਹਨਾਂ ਨੇ ਇਸ ਤਰ੍ਹਾਂ ਦਾ ਕੀਤਾ ਹੈ। ਉਹਨਾਂ ਦੇ ਘਟਨਾਵਾਂ ਦਾ ਵਰਣਨ ਵੀ ਜਿਹੜਾ ਸਾਰੀਆਂ ਘਟਨਾਵਾਂ ਦਾ ਮਿਲਦਾ ਹੈ, ਜਿਹਦੇ ਜ਼ਿਕਰ ਜਿਹੜਾ ਹੈ ਉਹਨਾਂ ਦੇ ਮੁਤਾਬਕ ਗਿਆਨੀ ਦਿੱਤ ਸਿੰਘ ਨੇ ਸਿੰਘ ਸਭਾ ਦੇ ਆਦਰਸ਼ਾਂ ਅਤੇ ਉਦੇਸ਼ਾਂ ਨੂੰ ਨਿਰਧਾਰਤ ਕਰਨ ਦਾ ਵਿਸ਼ੇਸ਼ ਹਿੱਸਾ ਪਾਇਆ। ਇਹ ਗਿਆਨੀ ਦਿੱਤ ਸਿੰਘ ਦੀ ਦੂਰਦੇਸ਼ੀ ਹੀ ਸੀ ਕਿ ਸਿੰਘ ਸਭਾ ਦੇ ਉਦੇਸ਼ ਜਿਹੜੇ ਸੀ ਉਹ ਬਣ ਗਏ। ਡਾਕਟਰ ਕਪੂਰ ਨੇ, ਨਰਿੰਦਰ ਸਿੰਘ ਜੀ ਕਪੂਰ ਨੇ 10 ਉਦੇਸ਼ ਦਾ ਵੇਰਵਾ ਜਿਹੜਾ ਉਹ ਦਿੱਤਾ ਹੈ ਅਤੇ ਉਹਨਾਂ ਦੇ ਨਾਲ ਜਿਹੜਾ ਕਿਉਂਕਿ ਸਿੰਘ ਸਭਾ ਲਹਿਰ ਦੀ ਵਿਚਾਰ ਅਸੀਂ ਅੱਗੇ ਕਰ ਚੁੱਕੇ ਹਾਂ, ਜਿਹਦੇ ਵਿੱਚੋਂ ਅਸੀਂ ਤਕਰੀਬਨ 6 ਉਦੇਸ਼ ਉਹੀ ਹਨ ਜਿਨ੍ਹਾਂ ਦਾ ਜ਼ਿਕਰ ਮੈਂ ਅੱਗੇ ਕੀਤਾ ਸੀ ਅਤੇ ਉਹਨਾਂ ਦੇ ਹੀ ਬਾਰੇ ਉਹਨਾਂ ਨੇ ਵੀ ਉਹ ਹਵਾਲੇ ਜਿਹੜੇ ਹਨ ਉਹ ਦਿੱਤੇ ਹਨ। ਉਹਦੇ ਵਿੱਚ ਮੈਂ ਹੋਰ ਅੱਗੇ ਜ਼ਿਕਰ ਨਹੀਂ ਕਰਨਾ ਕਿਉਂਕਿ ਅਸੀਂ ਉਹਦੇ ਬਾਰੇ ਪਹਿਲਾਂ ਹੀ ਵਿਚਾਰਾਂ ਜਿਹੜੀਆਂ ਹਨ ਉਹ ਕਰ ਚੁੱਕੇ ਹਨ। ਸਿੰਘ ਸਭਾ ਲਹਿਰ ਦੇ ਬਾਰੇ ਅਸੀਂ 4-5-6 ਲੈਕਚਰ ਪਹਿਲਾਂ ਹੀ ਕਰ ਚੁੱਕੇ ਹਾਂ। ਤੋ ਭਾਈ ਦਿੱਤ ਸਿੰਘ ਜੀ ਦਾ ਸਰਗਰਮੀਆਂ ਦਾ ਕੇਂਦਰ, ਫਿਰ ਪੰਥਕ ਸਰਗਰਮੀਆਂ ਦਾ ਕੇਂਦਰ ਸ਼ੁਰੂ ਹੁੰਦਾ ਹੈ ਜਦੋਂ ਲਾਹੌਰ 'ਚ ਰਹਿੰਦੇ ਗਿਆਨੀ ਗੁਰਮੁਖ ਸਿੰਘ ਜੀ ਦੇ ਨਾਲ ਇਹਨਾਂ ਦਾ ਮਿਲਾਪ ਹੁੰਦਾ, ਜਿਹਦਾ ਜ਼ਿਕਰ ਅਸੀਂ ਪਿਛਲੇ ਜਿਹੜਾ ਐਪੀਸੋਡ ਦੇ ਵਿੱਚ ਅਸੀਂ ਕਰ ਚੁੱਕੇ ਹਾਂ। ਉਹਨਾਂ ਦੀਆਂ ਸਰਗਰਮੀਆਂ ਕਿਵੇਂ ਸ਼ੁਰੂ ਹੁੰਦੀਆਂ ਹਨ, ਓਰੀਐਂਟਲ ਕਾਲਜ ਵਿੱਚ ਕਿਵੇਂ ਇਹਨਾਂ ਨੇ ਸਟੱਡੀ ਕੀਤੀ, ਕਿਵੇਂ ਇਹਨਾਂ ਨੇ ਪੜ੍ਹਾਈ ਸ਼ੁਰੂ ਕੀਤੀ, ਫਿਰ ਕਿਵੇਂ ਪੜ੍ਹਾਉਣ ਲੱਗੇ, ਇਹ ਸਾਰਾ ਕੁਝ ਵਰਣਨ ਜਿਹੜਾ ਹੈ ਉਹਨਾਂ ਦੇ ਵਿੱਚ ਮਿਲਦਾ ਹੈ। ਅੱਗੇ ਚੱਲ ਕੇ ਜਿਹੜੀ ਕਿਤਾਬ 1873 ਦੇ ਵਿੱਚ ਇਹ ਜਿਹੜਾ ਈਸਾਈਅਤ ਦਾ ਬੋਲਬਾਲਾ ਭਾਰਤ ਵਿੱਚ ਕਰਨ ਦਾ ਜਿਹੜਾ ਈਸਾਈ ਮਤ ਨੇ ਸ਼ੁਰੂ ਕੀਤਾ ਸੀ ਤਾਂ ਉਹਦਾ ਜਵਾਬ ਦੇਣ ਦੇ ਲਈ ਇਹ 5 ਗੁਰਸਿੱਖ ਪਿਆਰਿਆਂ ਨੇ, ਜਿਨ੍ਹਾਂ ਦੇ ਨਾਮ ਹੈ ਹੁਣੇ ਆਪ ਜੀ ਨਾਲ ਸਾਂਝੇ ਕਰਕੇ ਹਟਿਆ, ਇੱਕ ਮਹਾਨ ਯਤਨ ਕੀਤਾ ਜਿਨ੍ਹਾਂ ਨੂੰ ਸਿੱਖੀ ਦੇ ਹੰਸ ਕਹਿ ਕੇ ਵੀ ਮਾਨ ਸਨਮਾਨ ਜਿਹੜਾ ਸੀ ਮਿਲਿਆ। ਤੋ ਅੱਗੇ ਅਸੀਂ ਆਰੀਆ ਸਮਾਜ ਅਤੇ ਸਿੱਖੀ ਦੀ ਗੱਲ ਜਿਹੜੀ ਹੈ ਉਹ ਅਸੀਂ ਥੋੜ੍ਹੀ ਜਿਹੀ ਕਰੀਏ। ਆਰੀਆ ਸਮਾਜੀ ਜਿਹੜੇ ਸਨ ਉਹ ਆਪਣੇ ਆਪ ਨੂੰ ਲੰਬਰਦਾਰ ਜਿਹੜੇ ਕਹਿ ਲਈਏ ਵੀ ਉਸ ਵੇਲੇ ਕਹਿੰਦੇ ਸਨ ਵੀ ਅਸੀਂ ਹੀ ਆਗੂ ਹਾਂ, ਪਰ ਅਸਲ ਵਿੱਚ ਆਰੀਆ ਸਮਾਜੀ ਨੁਕਤਾਚੀਨੀਆਂ ਅਤੇ ਈਰਖਾਵਾਦੀਆਂ ਦਾ ਇੱਕ ਟੋਲਾ ਸੀ। ਫਿਰ ਲਫ਼ਜ਼ ਸੁਧਾਰ ਰਿਹਾ ਕਿ ਨੁਕਤਾਚੀਨੀਆਂ ਅਤੇ ਈਰਖਾਵਾਦੀਆਂ ਦਾ ਇੱਕ ਟੋਲਾ ਸੀ ਇਹ ਉਸ ਵੇਲੇ ਜੇ ਉਹਨਾਂ ਦੇ ਉਸ ਹਾਲਾਤਾਂ ਨੂੰ ਅਸੀਂ ਵੇਖਦੇ ਹਾਂ। ਹੁਣ ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਧਰਮ ਦੇ ਵਿੱਚ ਇਹ ਦੋ ਔਗਣ ਬੜੇ ਵੱਡੇ ਹਨ, ਇੱਕ ਤਾਂ ਬਿਨਾਂ ਕਿਸੇ ਗੱਲ ਤੋਂ ਨੁਕਤਾਚੀਨੀ ਕਰਨੀ ਅਤੇ ਦੂਜਾ ਦੂਜੇ ਦੇ ਨਾਲ ਈਰਖਾ ਕਰਨੀ।
ਇਹ ਬਿਨਾਂ ਕਿਸੇ ਕਾਰਨ ਤੋਂ ਜਿਹੜੀ ਈਰਖਾ ਹੈ ਇਹਨੂੰ ਗੁਰੂ ਸਾਹਿਬ ਜੀ ਨੇ ਬਾਣੀ ਅੰਦਰ ਵੀ ਕਿਹਾ ਐਰਖਵਾਦ ਨਾ ਕੀਜੇ ਰੇ ਮਨ ਸੁਕ੍ਰਿਤ ਕਰ ਕਰ ਜੀਜੇ ਰੇ ਮਨ। ਐਰਖਵਾਦ ਦੀ ਗੱਲ ਜਿਹੜੀ ਸਾਨੂੰ ਗੁਰਬਾਣੀ ਨੇ ਵੀ ਨਾ ਕਰਨ ਦਾ ਪ੍ਰੇਰਨਾ ਦਿੱਤੀ ਹੈ। ਗੱਲ ਸੱਚ ਨੂੰ ਸੱਚ ਕਹਿਣਾ ਉਹ ਗੱਲ ਜਾਇਜ਼ ਹੈ, ਪਰ ਈਰਖਾ ਰੱਖ ਕੇ ਹਾਏ ਇਹ ਅੱਗੇ ਕਿਉਂ ਵੱਧ ਗਿਆ, ਇਹ ਮੇਰੇ ਤੋਂ ਅੱਗੇ ਕਿਉਂ ਮਿਲ ਗਿਆ, ਇਹਨੂੰ ਉਹਦਾ ਕਿਉਂ ਮਿਲ ਗਿਆ, ਧਰਮ ਦੀ ਦੁਨੀਆ ਵਿੱਚ ਜਦੋਂ ਇਹ ਈਰਖਾ ਆਏਗੀ ਉਦੋਂ ਧਰਮ ਦਾ ਨੁਕਸਾਨ ਹੋਏਗਾ। ਆਮ ਜਥੇਬੰਦੀਆਂ ਵਿੱਚ ਸੁਸਾਇਟੀਆਂ ਸਭਾ ਸੁਸਾਇਟੀਆਂ ਦੇ ਵਿੱਚ ਵੀ ਦੁਫਾੜ ਉਦੋਂ ਹੀ ਪੈਂਦਾ ਹੈ, ਫੁੱਟ ਦਾ ਬੀਜ ਉਦੋਂ ਹੀ ਬੀਜਿਆ ਜਾਂਦਾ ਹੈ ਜਦੋਂ ਇਹਦੇ ਪ੍ਰਚਾਰ ਕਰਨ ਵਾਲੇ ਜਾਂ ਮੈਂਬਰਾਂ ਦੇ ਅੰਦਰ ਨੁਕਤਾਚੀਨੀ ਅਤੇ ਈਰਖਾਵਾਦ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਇਸ ਗੱਲ ਤੋਂ ਸੁਚੇਤ ਹੋਣਾ ਹੀ ਚਾਹੀਦਾ ਹੈ, ਹਮੇਸ਼ਾ ਹੀ ਸਾਨੂੰ ਇਸ ਗੱਲ ਤੋਂ ਸੁਚੇਤ ਰਹਿਣਾ ਚਾਹੀਦਾ ਵੀ ਜਥੇਬੰਦੀਆਂ ਉਦੋਂ ਤੱਕ ਹੀ ਠੀਕ ਚੱਲਦੀਆਂ ਹਨ ਜਦ ਤੱਕ ਪਿਆਰ ਅਤੇ ਗਿਆਨ ਦਾ ਹਥਿਆਰ ਸਾਡੇ ਕੋਲ ਰਹੇਗਾ, ਪਰ ਜਦੋਂ ਨੁਕਤਾਚੀਨੀ ਐਰਖਵਾਦ ਅਤੇ ਈਰਖਾਵਾਦ ਸਾਡੇ ਜੀਵਨ ਵਿੱਚ ਆ ਜਾਏਗੀ ਉਦੋਂ ਜਥੇਬੰਦੀਆਂ ਦੇ ਵਿੱਚ ਵਿਗਾੜ ਪੈਣਾ ਸ਼ੁਰੂ ਹੋ ਜਾਏਗਾ। ਇਹ ਬਹੁਤ ਜ਼ਰੂਰੀ ਨੁਕਤਾ ਹੈ, ਖਾਸ ਕਰਕੇ ਮਿਸ਼ਨਰੀਜ਼ ਦੇ ਲਈ ਜਿਹੜੇ ਧਰਮ ਪ੍ਰਚਾਰ ਦੇ ਵਿੱਚ ਲੱਗੇ ਹੋਏ ਹਨ, ਕਿ ਉਹਨਾਂ ਦੇ ਜੀਵਨ ਵਿੱਚ ਇੱਕ ਸਿਰਫ ਨੁਕਤਾਚੀਨੀ ਅਤੇ ਸਿਰਫ ਈਰਖਾਵਾਦੀ ਰੱਖੀ ਜਾਣ ਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਕਿਸੇ ਵੇਲੇ ਵੀ ਹੋ ਸਕਦਾ ਹੈ। ਤਾਂ ਸਵਾਮੀ ਦਯਾਨੰਦ ਨੇ 1877 ਵਿੱਚ ਜੋ ਪੰਜਾਬ ਦੇ ਵਿੱਚ ਆਏ, ਪ੍ਰਚਾਰ ਲਈ ਭੁਲੇਖੇ ਪਾਏ, ਬਹੁਤ ਸਾਰੇ ਲੋਕਾਂ ਨੂੰ ਆਪਣਾ ਪੈਰੋਕਾਰ ਬਣਾ ਲਿਆ। ਮੁਸਲਮਾਨ ਭਾਵੇਂ ਕਿੰਨੇ ਵੀ ਢਿੱਲੇ ਸਨ ਪਰ ਮਜ਼ਹਬੀ ਤੌਰ 'ਤੇ ਬੜੇ ਪੱਕੇ ਸਨ। ਅੱਜ ਵੀ ਤੁਸੀਂ ਦੇਖੋਗੇ ਉਹ ਭਾਵੇਂ ਹਰ ਚੀਜ਼ ਸਹਿ ਲੈਂਦੇ ਹਨ, ਲੇਕਿਨ ਮਜ਼ਹਬ ਦੀ ਜਦੋਂ ਗੱਲ ਆਉਂਦੀ ਹੈ ਉਦੋਂ ਉਹ ਆਪਣੇ ਖਿਆਲਾਂ ਤੋਂ ਪਿੱਛੇ ਨਹੀਂ ਥਿੜਕਦੇ, ਇੱਕ ਉਹਨਾਂ ਦਾ ਵਿਸ਼ੇਸ਼ਤਾ ਹੈ। ਹਜ਼ਰਤ ਮੁਹੰਮਦ ਸਾਹਿਬ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੇ ਵਿਰੁੱਧ ਸਤਿਆਰਤ ਪ੍ਰਕਾਸ਼ ਵਿੱਚ ਕੁਝ ਲਫ਼ਜ਼ ਲਿਖਣ 'ਤੇ ਹੀ ਮੁਸਲਮਾਨ ਭੜਕ ਪਏ ਸਨ ਅਤੇ ਉਹਨਾਂ ਨੇ ਚਾਰ ਆਰੀਆ ਸਮਾਜੀਆਂ ਨੂੰ ਕਤਲ ਵੀ ਕਰ ਦਿੱਤਾ ਸੀ। ਜੇ ਉਹਨਾਂ ਦੇ ਉਦੋਂ ਦਾ ਇਤਿਹਾਸ ਨੂੰ ਅਸੀਂ ਪੜ੍ਹਦੇ ਹਾਂ ਤਾਂ ਚਾਰ ਆਰੀਆ ਸਮਾਜ ਉਹਨਾਂ ਨੇ ਕਤਲ ਵੀ ਕਰ ਦਿੱਤੇ ਸਨ। ਧਰਮ ਪ੍ਰਚਾਰ ਦੀ ਅਣਹੋਂਦ ਕਾਰਨ, ਧਰਮ ਪ੍ਰਚਾਰ ਦਾ ਸਮਝ ਨਾ ਹੋਣ ਕਾਰਨ ਸਿੱਖ ਆਪਣੇ ਆਪ ਨੂੰ ਹਿੰਦੂਆਂ ਦਾ ਹਿੱਸਾ ਮੰਨ ਕੇ ਬਹੁਤ ਵੱਡੀ ਇੱਕ ਡੂੰਘੀ ਖੱਡ ਵਿੱਚ ਡਿੱਗਦੇ ਜਾ ਰਹੇ ਸਨ ਉਸ ਵੇਲੇ। ਸੋ ਸਵਾਮੀ ਦਯਾਨੰਦ ਸਵਾਮੀ ਦੇ ਜਿਹੜੇ ਪ੍ਰਚਾਰ ਦੇ ਕਾਰਨ, ਆਰੀਆ ਸਮਾਜੀਆਂ ਦੇ ਪ੍ਰਚਾਰ ਦੇ ਕਾਰਨ ਸਿੱਖ ਧੜਾ ਧੜ ਜਿਹੜੇ ਸੀ ਪਤਿਤ ਹੋਣ ਲੱਗ ਪਏ। ਵੱਡਾ ਨੁਕਸਾਨ ਉਦੋਂ ਹੋਇਆ ਆਰੀਆ ਸਮਾਜੀਆਂ ਦੇ ਉਸ ਪ੍ਰਚਾਰ ਦੇ ਕਾਰਨ, ਉਹਨਾਂ ਦੇ ਨਾਲ ਨੇੜਤਾ ਦੇ ਕਾਰਨ ਜੋ ਨੁਕਸਾਨ ਹੋਇਆ। ਸਿੱਖ ਜਿਹੜੇ ਸੀ ਕੇਸ ਕਟਾ ਕੇ ਆਪਣੇ ਆਪ ਨੂੰ ਸਮਝਣ ਲੱਗੇ ਫਰਕ ਕੀ ਹੈ, ਕੇਸ ਰੱਖਣ ਦਾ ਕੀ ਬਣ ਜਾਣਾ। ਜਿਵੇਂ ਅੱਜ ਵੀ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ, ਜਦੋਂ 1960s ਦੇ ਵਿੱਚ ਕਮਿਊਨਿਸਟ ਲਹਿਰ ਇੱਥੇ ਪੰਜਾਬ 'ਚ ਫੈਲਦੀ ਰਹੀ 1970 ਤੱਕ 72 ਤੱਕ ਜਦੋਂ ਤੱਕ ਚੱਲਦੀ ਰਹੀ, ਜਦ ਤੱਕ ਖਾੜਕੂ ਮੂਵਮੈਂਟ ਨਹੀਂ ਆਈ, ਤਾਂ ਉਦੋਂ ਵੀ ਉਹਨਾਂ ਦੇ ਉਹੀ ਹੁੰਦਾ ਸੀਗਾ ਕੇਸਾਂ 'ਚ ਕੀ ਰੱਖਿਆ। ਪਹਿਲਾਂ ਸਭ ਤੋਂ ਪਹਿਲਾਂ ਆਮ ਸਿੱਖ ਦੇ ਕੇਸ ਕਤਲ ਕਰਵਾ ਦਿੱਤੇ ਜਾਂਦੇ ਸਨ, ਇਹੋ ਜਿਹੀਆਂ ਦਾੜੀ ਕੱਟਣ ਅਤੇ ਦਾੜੀ ਛੰਗਣ ਦੇ ਬਹੁਤੇ ਰਿਵਾਜ਼ ਜਿਹੜੇ ਆ ਪੰਜਾਬ ਦੇ ਵਿੱਚ ਆਏ, ਇਹ ਉਹਦਾ ਉਸ ਲਹਿਰ ਦੇ ਵਿੱਚ ਹੀ ਆਏ। ਉਹ ਲਹਿਰਾਂ ਹਮੇਸ਼ਾ ਹੀ ਸਿੱਖੀ ਦੀ ਨਿਆਰੇਪਨ ਨੂੰ ਖਤਮ ਕਰਨ ਦਾ ਯਤਨ ਹਮੇਸ਼ਾ ਕਰਦੀਆਂ ਰਹਿੰਦੀਆਂ ਹਨ। ਅਤੇ ਕਮਿਊਨਿਸਟ ਲਹਿਰ ਜਿਹੜੀ ਪੰਜਾਬ 'ਚ ਆਈ ਉਹਨਾਂ ਦੇ ਵੱਡਾ ਨੁਕਸਾਨ ਜਿਹਦਾ ਹੋਇਆ, ਉਦੋਂ ਸਿੱਖੀ ਦੇ ਵਿੱਚ ਦਾੜੀ ਕੱਟਣ ਦਾ ਰਿਵਾਜ਼ ਜਿਹੜਾ ਸੀ ਉਹ ਨੌਜਵਾਨਾਂ ਵਿੱਚ ਖਾਸ ਕਰਕੇ ਕਾਲਜਾਂ ਵਿੱਚ ਆ ਗਿਆ, ਕਿਉਂਕਿ ਕਾਲਜਾਂ ਦੇ ਵਿੱਚ ਯੂਨੀਅਨ ਜਿਹੜੀਆਂ ਸੀ ਕਮਿਊਨਿਸਟਾਂ ਦੇ ਉੱਤੇ ਕਬਜ਼ਾ ਕਰਕੇ ਉਹਨਾਂ ਦੇ ਲੀਡਰ ਬਣ ਗਏ। ਅਤੇ ਜਦੋਂ ਕਮਿਊਨਿਸਟ ਲੀਡਰ ਬਣ ਗਏ ਤਾਂ ਉਹਨਾਂ ਦੇ ਨਾਲ ਫਿਰ ਲੱਗੇ ਹੋਏ ਸਾਰੇ ਆਲਮੋਸਟ ਜਿਹੜੇ ਜ਼ਿਮੀਂਦਾਰਾਂ ਦੇ ਬੱਚੇ ਸਨ ਉਹ ਵੀ ਅਪਤਿਤ ਹੋਣੇ ਸ਼ੁਰੂ ਹੋ ਗਏ। ਇਹ ਮੈਂ ਹੁਣ ਦੀ ਤਾਂ ਗੱਲ ਕੀਤੀ ਹੈ, ਪਰ ਉਸ ਵੇਲੇ ਜਦੋਂ ਆਰੀਆ ਸਮਾਜੀਆਂ ਦਾ ਪ੍ਰਚਾਰ ਸੀ ਅਤੇ ਉਹਨਾਂ ਨੇ ਇਹ ਪ੍ਰਚਾਰ ਕੀਤਾ ਹਿੰਦੂ ਸਿੱਖ ਭਾਈ ਭਾਈ, ਅਤੇ ਜਿਹੜਾ ਪ੍ਰਚਾਰ ਸੀ ਉਹ ਪ੍ਰਚਾਰ ਦਾ ਰਿਜ਼ਲਟ ਇਹ ਕੀ ਨਿਕਲਿਆ, ਸਿੱਖ ਆਪਣੇ ਆਪ ਨੂੰ ਹਿੰਦੂਆਂ ਦਾ ਹਿੱਸਾ ਮੰਨਣ ਲੱਗ ਪਏ। ਇਸੇ ਕਰਕੇ ਹੀ ਭਾਈ ਕਾਨ ਸਿੰਘ ਨਾਭਾ ਜੀ ਨੂੰ ਹਮ ਹਿੰਦੂ ਨਹੀਂ ਪੁਸਤਕ ਵਿਸ਼ੇਸ਼ ਤੌਰ 'ਤੇ ਲਿਖਣੀ ਪਈ, ਜਿਹਦੇ ਵਿੱਚ ਬਹੁਤ ਹੀ ਪਿਆਰਾ ਉਹਨਾਂ ਨੇ ਸਿਧਾਂਤ ਦਿੱਤੇ ਹਨ, ਜਿਹਨੂੰ ਅਸੀਂ ਸਿੱਖ ਮਿਸ਼ਨਕਾਰੇ ਨੇ ਇੱਕ ਪੁਸਤਕ ਨਿਆਰਾ ਖਾਲਸਾ ਛਾਪ ਕੇ ਉਹਦੀ ਛੋਟੀ ਕਿਤਾਬ ਬਣਾ ਕੇ ਉਹਦੇ ਸਿਧਾਂਤਾਂ ਨੂੰ ਭਾਈ ਕਾਨ ਸਿੰਘ ਨਾਭਾ ਵੱਲੋਂ ਦਿੱਤੇ ਹੋਏ ਕੁਛ ਮੈਟਰ ਅਤੇ ਕੁਛ ਹੋਰ ਮੈਟਰ ਲੈ ਕੇ ਜੋ ਕਿਤਾਬ ਸੀ ਉਹ ਛਾਪੀ ਗਈ, ਜਿਹਦਾ ਨਾਮ ਨਿਆਰਾ ਖਾਲਸਾ ਰੱਖਿਆ ਗਿਆ। ਇਸੇ ਤਰ੍ਹਾਂ ਉਸ ਵੇਲੇ ਜਿਹੜੇ ਹਾਲਾਤ ਬਣ ਗਏ, ਹਾਲਤ ਇੰਨੇ ਨਿਗਰ ਗਏ ਕਿ ਸਵਾਮੀ ਦਯਾਨੰਦ ਦੇ ਮਾਰੂ ਹਮਲੇ ਜਿਹੜੇ ਸੀ ਉਹ ਕੌਮ ਦੇ ਦਰਦੀਆਂ ਦੇ ਮਨ 'ਚ ਹੁਣ ਦਰਦ ਇੱਕ ਪੀੜਾ ਜਿਹੀ ਜਿਹੜੀ ਸੀ ਪੈਦਾ ਹੋ ਗਈ, ਉਹਨਾਂ ਨੂੰ ਇੱਕ ਧਰਮ ਪ੍ਰਚਾਰ ਦੀ ਲਗਨ ਲੱਗਣੀ ਸ਼ੁਰੂ ਹੋ ਗਈ। ਇਸ ਮਾਰੂ ਹਮਲੇ ਨੂੰ ਰੋਕਣ ਦੇ ਲਈ ਉਹਨਾਂ ਨੇ ਮੈਦਾਨ ਵਿੱਚ ਉਤਰਨ ਦਾ ਫੈਸਲਾ ਕਰ ਲਿਆ।
ਸੋ ਉਹ ਅਜਿਹਾ ਕਈ ਸਿੱਖ ਦੀ ਮਿਹਨਤ ਦੇ ਦ੍ਰਿੜ ਮਿਹਨਤ ਦੇ ਨਾਲ ਤੇ ਉਹਨਾਂ ਦੀ ਸਿੱਧਕ ਦਿਲੀ ਦੇ ਨਾਲ ਉਹਨਾਂ ਦੀ ਦ੍ਰਿੜਤਾ ਦੇ ਨਾਲ ਉਸ ਸਮੇਂ ਸਿੰਘ ਸਭਾ ਦੀ ਮਹਾਨ ਲਹਿਰ ਜਿਹੜੀ ਸੀ ਉਹ ਵਜੂਦ ਵਿੱਚ ਆਈ, ਹੋਂਦ ਵਿੱਚ ਆਈ, ਜਿਸ ਨੇ ਸਿੱਖ ਕੌਮ ਨੂੰ ਇੱਕ ਵਾਰ ਫੇਰ ਨਵੇਂ ਸਿਰੋਂ ਜਿਹੜਾ ਸੀ ਉਹ ਜਥੇਬੰਦ ਕਰ ਦਿੱਤਾ। ਗਿਆਨੀ ਦਿੱਤ ਸਿੰਘ ਜੀ ਉਸ ਸਮੇਂ ਆਰੀਆ ਸਮਾਜੀਆਂ ਨਾਲ ਟੱਕਰ ਲੈਣ ਦੇ ਸਭ ਤੋਂ ਵੱਡੇ ਮੋਹਰੀ ਹੋਏ। ਗੁਰਮਤ ਦੇ ਅਟਲ ਅਸੂਲਾਂ ਨਾਲ ਆਰੀਆ ਸਮਾਜੀਆਂ ਨੂੰ ਗਿਆਨੀ ਦਿੱਤ ਸਿੰਘ ਜੀ ਨੇ ਤਗੜੀ ਹਾਰ ਦਿੱਤੀ। ਗਿਆਨੀ ਜੀ ਨੇ ਤਿੰਨ ਵਾਰੀ ਸਵਾਮੀ ਨਾਲ ਬਹਿਸ ਕੀਤੀ ਤੇ ਉਹ ਤਿੰਨੇ ਵਾਰੀ ਉਹਨੂੰ ਹਾਰ ਦਾ ਮੂੰਹ ਦੇਖਣਾ ਪਿਆ ਔਰ ਗਿਆਨੀ ਦਿੱਤ ਸਿੰਘ ਜੀ ਨੇ ਤਿੰਨੇ ਵਾਰੀ ਹੀ ਉਹਨਾਂ ਨੂੰ ਹਰਾ ਦਿੱਤਾ। ਜਦ ਗਿਆਨੀ ਜੀ ਆਰੀਆ ਸਮਾਜੀਆਂ ਦੇ ਵਿਰੁੱਧ ਹੋ ਗਏ ਤਾਂ ਉਹਨਾਂ ਦੇ ਅਡੰਬਰਾਂ ਦੇ ਜਦੋਂ ਪਾਜ ਉਧੜਨ ਲੱਗੇ, ਕਿਉਂਕਿ ਗਿਆਨੀ ਜੀ ਆਰੀਆ ਸਮਾਜ ਦੇ ਵਿੱਚ ਰਹਿ ਕੇ ਆਏ ਸਨ, ਉਹਨਾਂ ਨੂੰ ਉਹਨਾਂ ਦੇ ਸਾਰੇ ਅਡੰਬਰ ਸਾਰੇ ਪਖੰਡ ਜੋ ਕਰਦੇ ਸਨ ਸਾਰੇ ਪਤਾ ਸੀ, ਤਾਂ ਆਰੀਆ ਸਮਾਜੀਆਂ ਨੇ ਵੀ ਗੁਲਾਬ ਦਾਸੀਆਂ ਦੀ ਤਰ੍ਹਾਂ, ਜਿੱਥੇ ਪਹਿਲਾਂ ਗਿਆਨੀ ਦਿੱਤ ਸਿੰਘ ਜੀ ਗੁਲਾਬ ਦਾਸੀਆਂ ਦੇ ਚੇਲੇ ਸਨ ਉਹਨਾਂ ਦਾ ਜ਼ਿਕਰ ਅਸੀਂ ਪਿਛਲੀ ਵਾਰੀ ਕਰ ਚੁੱਕੇ ਹਾਂ, ਤਾਂ ਉਹਨਾਂ ਦੀ ਤਰ੍ਹਾਂ ਹੀ ਉਹ ਵੀ ਇਹਨਾਂ ਦੇ ਵਿਰੁੱਧ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਕਿ ਆਰੀਆ ਸਮਾਜ ਦੇ ਬਾਗੀ ਹੋਏ ਅਗਰਿਆ ਸਮਾਜੀ ਹਨ, ਲੇਕਿਨ ਬਾਗੀ ਹੋਏ ਪੁਰਸ਼ ਹਨ। ਸਿੱਖ ਕਹਿਣ ਤੋਂ ਇਨਕਾਰ ਕਰਤਾ ਵੀ ਸਿੱਖ ਨਹੀਂ, ਇਹ ਤਾਂ ਆਰੀਆ ਸਮਾਜੀ ਹੈ, ਆਰੀਆ ਸਮਾਜੀ ਤੋਂ ਬਾਗੀ ਹੋ ਗਿਆ। ਤੋ ਜਦੋਂ 1874 ਵਿੱਚ ਅੰਮ੍ਰਿਤਸਰ ਤੋਂ ਸਿੰਘ ਸਭਾ 1873 ਸਿੰਘ ਸਭਾ ਅੰਮ੍ਰਿਤਸਰ ਬਣੀ ਤੇ ਉਹ ਕਈ ਕਾਰਨਾਂ ਕਰਕੇ ਬਾਅਦ ਵਿੱਚ ਢਿੱਲੀ ਪੈ ਗਈ, ਜਿਹਦਾ ਜ਼ਿਕਰ ਅਸੀਂ ਆਲਰੇਡੀ ਕਰ ਚੁੱਕੇ ਹਾਂ, ਜਿਹੜੀਆਂ ਚੀਜ਼ਾਂ ਅਸੀਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਮੈਂ ਉਹਦੇ ਉੱਤੇ ਸਮਾਂ ਜ਼ਿਆਦਾ ਨਹੀਂ ਲਾਵਾਂਗਾ। ਤਦ ਕਿ ਅਸੀਂ ਦੁਬਾਰਾ ਇਸ ਗਿਆਨੀ ਜੀ ਦੇ ਜੀਵਨ ਨੂੰ ਅੱਗੇ ਅਸੀਂ ਤੋਰ ਦਈਏ। ਤੋ ਸਿੰਘ ਸਭਾ ਲਹਿਰ ਦਾ ਇਤਿਹਾਸ ਜਿਹੜਾ ਹੈ ਉਹ ਇੱਕ ਸੁਨਹਿਰੀ ਇਤਿਹਾਸ ਹੈ, ਜਿਹੜੇ ਜਿਸ ਇਤਿਹਾਸ ਵਿੱਚੋਂ ਅਸੀਂ ਬੜਾ ਕੁਝ ਸੁਣਿਆ ਤੇ ਬੜਾ ਕੁਝ ਦੇਖਿਆ। ਲਾਹੌਰ ਦੇ ਵਿੱਚ ਵੀ ਫਿਰ ਨਵੀਂ ਸਿੰਘ ਸਭਾ ਬਣੀ, ਜਿਹਦਾ ਨਾਂ ਖਾਲਸਾ ਦੀਵਾਨ ਵੀ ਰੱਖਿਆ ਗਿਆ। ਖੈਰ ਹੁਣ ਲਾਹੌਰ ਦੀ ਜਿਹੜੇ ਸਿੰਘ ਸਭਾ ਸਨ ਉਹਨਾਂ ਨੇ ਖਾਲਸਾ ਦੀਵਾਨ ਜਦੋਂ ਬਣਾ ਲਿਆ ਤਾਂ ਉਹਨਾਂ ਨੇ ਆਰੀਆ ਸਮਾਜੀਆਂ ਦੇ ਗੁਰੂ ਡੰਬ ਵਿਰੁੱਧ ਇੱਕ ਬੜੀ ਜ਼ੋਰਦਾਰ ਮੂਵਮੈਂਟ ਜਿਹੜੀ ਸੀ ਉਹ ਚਲਾਈ। ਅਛੂਤ ਉਧਾਰ ਅਤੇ ਆਨੰਦ ਵਿਆਹ ਦਾ ਪ੍ਰਚਾਰ ਬੜੇ ਹੀ ਜ਼ੋਰਾਂ ਸ਼ੋਰਾਂ ਨਾਲ ਕੀਤਾ। ਖੰਡੇ ਦਾ ਅੰਮ੍ਰਿਤ ਛਕਾਇਆ ਜਾਣ ਲੱਗ ਪਿਆ। ਇਸ ਸਮੇਂ ਲਾਹੌਰ ਵਿੱਚ ਪੰਜਾਬੀ ਪ੍ਰੈਸ ਵੀ ਖੋਲ੍ਹ ਦਿੱਤਾ ਗਿਆ, ਪੰਜਾਬੀ ਪ੍ਰੈਸ ਜਿਹੜੀ ਸੀ ਉਹ ਵੀ ਉਸ ਵੇਲੇ ਖੋਲ੍ਹ ਦਿੱਤੀ ਗਈ। ਖਾਲਸਾ ਅਖਬਾਰ ਵੀ ਉਸ ਵੇਲੇ ਨਿਕਲਿਆ, ਜਿਹਦੇ ਐਡੀਟਰ ਦੀ ਸੇਵਾ ਗਿਆਨੀ ਦਿੱਤ ਸਿੰਘ ਜੀ ਨੂੰ ਮਿਲੀ, ਉਹਨਾਂ ਨੂੰ ਨਿਯੁਕਤ ਕਰ ਦਿੱਤਾ ਗਿਆ। ਪੁਜਾਰੀ ਜਿਹੜੇ ਸਨ ਇਸ ਡਰ ਦੇ ਮਾਰੇ ਕਿ ਇਹ ਸਿੰਘ ਸਭਾ ਲਹਿਰ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ, ਕਿਉਂਕਿ ਪੁਰਾਣੀ ਸ਼੍ਰੇਣੀ ਹਮੇਸ਼ਾ ਹੀ ਸਿਧਾਂਤ ਦੇ ਖਿਲਾਫ਼, ਪੁਜਾਰੀ ਸ਼੍ਰੇਣੀ ਹਮੇਸ਼ਾ ਹੀ ਸਿਧਾਂਤ ਦਾ ਵਿਰੋਧ ਕਰਦੀ ਹੈ, ਕਰਦੀ ਰਹੇਗੀ, ਉਦੋਂ ਵੀ ਕਰਦੀ ਸੀ, ਅੱਜ ਵੀ ਕਰਦੀ ਹੈ ਅਤੇ ਕਰਦੀ ਰਹੇਗੀ। ਜਦੋਂ ਪੁਜਾਰੀ ਸ਼੍ਰੇਣੀ ਦੇ ਹਲਵੇ ਮਾਂਡੇ ਨੂੰ ਸੱਟ ਵੱਜਦੀ ਹੈ ਉਦੋਂ ਪੁਜਾਰੀ ਸ਼੍ਰੇਣੀ ਆਪਣੀ ਹੋਂਦ ਨੂੰ ਕਾਇਮ ਰੱਖਣ ਦੇ ਲਈ ਝੂਠੇ ਅਤੇ ਮਨੋ ਕਲਪਤ ਇਲਜ਼ਾਮ ਲਾ ਕੇ ਜਿਹੜੇ ਸਿਧਾਂਤਕ ਪ੍ਰਚਾਰਕ ਹਨ ਉਹਨਾਂ ਨੂੰ ਵੀ ਛੇਕਣ ਦਾ ਯਤਨ ਜਿਹੜਾ ਉਹ ਕੀਤਾ ਜਾਂਦਾ ਹੈ, ਜਿਵੇਂ ਗਿਆਨੀ ਗੁਰਮੁਖ ਸਿੰਘ ਜੀ ਨੂੰ ਛੇਕ ਦਿੱਤਾ ਗਿਆ। ਬਾਅਦ ਵਿੱਚ ਜਾ ਕੇ ਜਿਹਦਾ ਜ਼ਿਕਰ ਅਸੀਂ ਕਵੇਲਾ ਕਰ ਚੁੱਕੇ ਹਾਂ, ਕੱਲ੍ਹ ਵੀ ਗੱਲ ਉਹਦਾ ਜਿਹੜਾ ਸੀ ਉਹ ਜ਼ਿਕਰ ਹੋਇਆ ਸੀ। ਤੋ ਪੁਜਾਰੀ ਸ਼੍ਰੇਣੀ ਦਾ ਇੱਕ ਰਵਾਇਤ ਹੈ ਕਿ ਜਦੋਂ ਉਹਨਾਂ ਦੇ ਆਪਣੇ ਆਰਥਿਕ ਨੁਕਸਾਨ ਹੁੰਦਾ, ਪੂਜਾ ਪ੍ਰਤਿਸ਼ਠਾ ਨੂੰ ਸੱਟ ਵੱਜਦੀ ਹੈ, ਤਾਂ ਉਸ ਵੇਲੇ ਉਹ ਸਿਧਾਂਤਕ ਪ੍ਰਚਾਰਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਜ਼ਬਾਨ ਨੂੰ ਬੰਦ ਕਰਨ ਦਾ ਯਤਨ ਕਰਦੇ ਹਨ, ਕਰਦੇ ਰਹੇ ਹਨ, ਕਰਦੇ ਰਹਿਣਗੇ। ਇਸ ਵਾਸਤੇ ਗੁਰੂ ਸਾਹਿਬ ਜੀ ਨੇ ਪੁਜਾਰੀ ਸ਼੍ਰੇਣੀ ਸਾਡੇ 'ਚ ਬਣਾਈ ਨਹੀਂ ਸੀ, ਪਰ ਅੱਜ ਧੱਕੇ ਨਾਲ ਅਸੀਂ ਪੁਜਾਰੀ ਸ਼੍ਰੇਣੀ ਨੂੰ ਆਪਣੇ ਅੰਦਰ ਸ਼ਾਮਿਲ ਕਰ ਲਿਆ, ਜਿਸ ਕਰਕੇ ਸਾਨੂੰ ਨੁਕਸਾਨ ਜਿਹੜਾ ਹੈ ਇਹ ਝੱਲਣਾ ਪੈ ਹੀ ਰਿਹਾ ਹੈ। ਅਤੇ ਦੂਜੇ ਪਾਸੇ ਇੱਕ ਪਾਸੇ ਇਹ ਆਰੀਆ ਸਮਾਜੀ ਅਤੇ ਦੂਜੇ ਪਾਸੇ ਗੁਰੂ ਡੰਬ ਦੇ ਜਿਹੜਾ ਬਾਬਾ ਖੇਮ ਸਿੰਘ ਬੇਦੀ ਅਤੇ ਉਹਨਾਂ ਦਾ ਗਰੁੱਪ ਜਿਹੜਾ ਸੀ ਇਹ ਸਾਰੇ ਇਹ ਸਿੱਖੀ ਦੇ ਖਿਲਾਫ਼ ਹੋ ਗਏ। ਖਾਲਸਾ ਅਖਬਾਰ ਦਾ ਜਿਹੜਾ ਸਾਰਾ ਪ੍ਰਚਾਰ ਸੀ ਉਹ ਬੇਦੀ ਸਾਹਿਬਜ਼ਾਦੇ ਜਿਹੜੇ ਬਣੇ ਹੋਏ ਸੀ ਉਹਨਾਂ ਦੇ ਖਿਲਾਫ਼ ਸੀ। ਜਦੋਂ ਉਹਨਾਂ ਨੇ ਉਹਨਾਂ ਦੇ ਖਿਲਾਫ਼ ਲਿਖਣਾ ਸ਼ੁਰੂ ਕੀਤਾ ਵੀ ਸਿੱਖੀ ਵਿੱਚ ਕੋਈ ਵੀ ਸਾਹਿਬਜ਼ਾਦਾ ਨਹੀਂ ਹੈ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਕਿ ਬੇਦੀ ਜਾਂ ਸੋਢੀ ਆਪਣੇ ਆਪ ਨੂੰ ਸਾਹਿਬਜ਼ਾਦੇ ਕਹਾਉਂਦੇ ਹਨ, ਸਾਰੇ ਗੁਰੂ ਦੇ ਬੱਚੇ ਹਨ, ਕਿਸੇ ਨੂੰ ਕੋਈ ਵਿਸ਼ੇਸ਼ ਸਥਾਨ ਸਿੱਖੀ ਵਿੱਚ ਨਹੀਂ ਪ੍ਰਾਪਤ ਹੋਇਆ। ਜਦੋਂ ਖਾਲਸਾ ਅਖਬਾਰ ਨੇ ਇਹ ਚੀਜ਼ਾਂ ਲਿਖਣੀਆਂ ਸ਼ੁਰੂ ਕੀਤੀਆਂ ਤਾਂ ਉਹ ਸੇਵ ਜਿਹੜੇ ਬੇਦੀ ਸਾਹਿਬਜ਼ਾਦੇ ਸਨ ਉਹਨਾਂ ਦੇ ਅੰਦਰ ਅੰਦਰ ਵੀ ਫਿਰ ਡਰ ਸਤਾਉਣ ਲੱਗ ਪਿਆ ਵੀ ਇਹ ਤਾਂ ਸਾਡਾ ਕੰਮ ਵੀ ਜਿਹੜਾ ਹੈ ਉਹ ਖਤਮ ਹੋ ਜਾਏਗਾ। ਤੋ ਬਾਬਾ ਖੇਮ ਸਿੰਘ ਬੇਦੀ ਜਿਹੜਾ ਸੀ ਉਹਦਾ ਗਦੇਲਾ ਜਦੋਂ ਛੁੱਟਿਆ ਗਿਆ ਸਾਰਾ ਜ਼ਿਕਰ ਅਸੀਂ ਆਲਰੇਡੀ ਕਰ ਚੁੱਕੇ ਹਾਂ,
समा असं उस पास जोड़ा है होर नहीं लावे तो अगले अगले पास असी होर तुरे किताब कि असी ज्ञानी दित सिंह जी के जीवन में एक अगे चंकी तरह होर अगे प्रचार कर सकी। तो एक जी खास गल हुई वो ये उस वेले कि 17 मार्च 1887 अकाल तख्त साहब के हड पुजारी दरबार साहब गुरद्वारा बाबा श्री दरबार साहब गुरद्वारा बाबा अटल साहब झंडा मुंगा जिन्हों अकाल तख्त कहने तो शहीद गंज के पुजारियों के दस्तखतों के हेठ एक हुक्मनामा जारी किया गया कि प्रोफेसर गुरमुख सिंह जी को सिक्खी तो छेकिया जाता है। ये सरासर नजायज वधीकी ते चलाकी ने ज्ञानी जी के मन में इन्ना जोश भर दिता कि उन्होंने नोटसां राही अखबारों राही उस हुक्मनामे की पुरजोर मुखालफत करके उस दियां धज्जियां उड़ा दित्तियां ज्ञानी दित सिंह जी ने। इस तरह बाबा खेम सिंह जी तो उन्होंने होर साथियों भी जिहड़ा सी अगों सोचा च पा दिता कि ज्ञानी जी ने ज्ञानी दित सिंह जी ने गुरु डम पुजारियों दी हरकतां सिख सरदारां दी इन्हां नाल मिली भुगत ते उन्हां दी कीतियां जा रही साजिशां नूं कौम दे सामने नंगा किया ज्ञानी दित सिंह जी ने लिख तल करके। ज्ञानी जी ने एक सुपन नाटक के नाम का थले एक ड्रामा लिखा तो उस हास रस के नाल इन्हों की इदा की पोल खोली कि उन्होंने मिट्टी पलीत जो लफ्जा कहते मिट्टी पलीत कर दी दूजे लफ्जा असं यह कह सकते हैं कि यहोजी पोल उन्होंने खोली इन्हों के कारनामे की हू बहू तस्वीर खिंच के जो कहने कारनामे की तस्वीर खिंच के उन्होंने उस हास रस के ही लिखत में ही प्रगट कर दी किवें डंबी पखंडी लोग अपने आप की पूजा करवाते हैं किवें पुजारियों मिल के सिख धर्म को नुकसान पहुँचा रहे हैं। इस नाटक में जिहड़ा नाटक सुपर नाटक का नाम थले लिखा ज्ञानी जी ने वो सारे पात्र बना ले जो सच सचमुच ही सिख पंथ को हानि या नुकसान पहुँचा रहे सन वो सारे पात्र जोड़े से उन्होंने नाटक के बना लिया। देखो गल बड़ी सीधी जी है भी उन्होंने धमकियां भी मिली डरावे भी मिले पर कोई डर जा डरावा जा लालच जा कोई खौफ ज्ञानी जी नूं सच्चाई प्रगट करन तो पिछे नहीं हटा सकिया। इन्ने महान जीवन वाले प्यारे सन ज्ञानी दित सिंह जी डरावे भी मिले धमकियां भी मिली लालच भी दिते गए लेकिन ज्ञानी जी ज्ञानी दित सिंह जी ने सच्चाई प्रगट करन तो कदी भी जिहड़ा सी किनारा नहीं किया। इत्थे भी गल सानूं सिखण नूं मिलदी है कि प्रचारक के जीवन में यह सब कुछ आ सकता है धमकी भी आ सकती है डरावे भी आ सकते हैं लालच भी आ सकते हैं पर प्रचारक का जीवन इन सारिया तो उच्चा उठ के नरोल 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 गुरु को समर्पित जीवन चाहिए है जिदे डरावे धमकियों कोई थान ना हो। उन्होंने ज्ञानी दित सिंह जी ने उन्होंने डराव्या जिमें जिमें डरावे देंदे गए ये उन्होंने पुजारियों की पूरी तस्वीर नंगी करके पंथ के होर जरा उन्होंने पाज उगाड़ते रहे। ज्ञानी दित सिंह का जीवन इन्ना कमाल का सी। बाबा समेर सिंह जी महंत पटना साहब तो बाबा खेम सिंह जी बेदी तो इस नाटक नाटक को जो तो उन्होंने पढ़िया वो तो सड़ बल गए सू कत्ती कपड़ी अग लग जानी भी उन्होंने पाज खोल के उन्होंने ही पाज जरा खोलिया गया। सो उदय सिंह बेदी जी उन्होंने उदय सिंह बेदी को अगे ला लिया ज्ञानी जी के विरुद्ध मुकदमा करा के लाहौर जी उन्हों की प्रेस से अखबार से दोनों बंद बंद करवा दिते। हुण ये आर्थिक सट मारन की लोड़ ये आर्थिक सट मारन का भी जे बंदा उस तरह नहीं मरिया तो उन्होंने इस तरह मार दो। जदों भी ये विरोधी लोबी जदों भी काम करती है वो तो हर पासे तो ही उहदे प्रचारक दे किरदार दे उत्ते भी सट मारदी है। याद रखना बिना किसी गल तो उहनूं बदनाम करन दा यतन किया जाता आर्थिक पक्ष के उत्ते उहदे उत्ते रेड हुंदे ने उदों भी यह काम चलता सी अज भी चलता है। अज तुसीं देखदे हो अखबारां 'च भरिया होएगा तुहानूं मिलेगा फलाणे ते इहदा रेड हो गया फलाणे ते उहदा रेड हो गया। कारण की है क्योंकि जदों कोई सच की आवाज़ को बुलंद करता है तो उदों उन्हां दे नाल मिली भुगत करन करके उन्हां दे
आवाज़ नूं बंद कराउण दा जतन जिहड़ा है उह कीता जांदा है। ग्यानी जी दे प्रैस भी बंद करा दित्ती, ग्यानी जी अखबार भी बंद करा दित्ती, फिर ग्यानी जी विरुद्ध आ रहियां समाजियां गुलाबदासियां ते गुरु डम दे जिहड़े बेदी ते सोढ़ी इन्हां प्रचारकां ने इश्तहार कढ़े ग्यानी जी दे खिलाफ। ज्ञानी जी नूं तंग करन लई उहनां दा हर थां राह रोकण दा जतन किया गया, विरोध भी किया गया, अदालत में कई चिर मुकदमे चलते रहे। ज्ञानी जी ने विरुद्ध बड़े पापड़ वेले गए, झूठ बोले गए, पर ज्ञानी जी दिल छड़न वाले नहीं सन, ना ही ज्ञानी जी ने दिल छड़िया जां डरे डर के बैठ के हुण पूरी डिफेंस दे नाल आप जी ने वह जिहड़ा केस सी उस विच अपनी पैरवाई की। ते प्रोफेसर गुरमुख सिंह जी ने डट के ज्ञानी जी की मदद जी सी वह की। अखीर अदालत ने ज्ञानी जी को 51 रुपए का जुर्माना जिहड़ा सी वह किया। अपील करन ते इस जुर्माने तो भी ज्ञानी जी बरी हो गए, तो ज्ञानी जी अपील की तो जुर्माने तो भी छोट मिल गई। भावें माली तौर पर ज्ञानी जी को बड़ा भारी धक्का लगा, बहुत वड्डा नुकसान होया, पर पंथ ते जात पात के हमायतियों नू एक बारी ज्ञानी जी ने हार का मूँह दिखा के ही सह लिया। जिहड़े जात पात दे विच जिहड़े बंडियां पाउंदे सन, जिहड़े शूद ते इन्हां नू रविदासी कह के भंडदे सन, उन्हां नू हार का मूँह ज्ञानी जी ने दिखाया। अखबार ते प्रैस बंद होने नाल भावें सिंह सभा लहर इन्हां दी जो चल रही सी उहनूं भी नुकसान पुजा, पर मुकदमे तो वेले हो के फिर ज्ञानी जी ने अपनियां कोशिशां फिर शुरू करतियां। प्रोफेसर गुरमुख सिंह जी ने भी इस काम में उन्हों का पूरा साथ दिता, तो 1890 के करीब 2.5 साल के मगरों ये अखबार से प्रेस में मुड़ के चालू कर दिता गया। जो रद्द हो गया 2.5 साल के वक्फे तो बाद दोबारा से वो चालू कर दिता गया। एक बार फिर इन्हों के लेखा ने तो फिर लैक्चर ने धुम्मा पातियां, वो सच कभी छुपता है? सच पुराना हो ही सीता कदे ना पाटे, कभी सच पुराना होंगे? सच नूं डब्बियां च बंद करके रख सकते हैं? सच दे डब्बियां च बंद करन दा जतन वजीर खान ने कीता सी जदों साहिबजादियां नूं डरावे ते दे के इह कहा तुहाडे बाप नूं मार दिता गया है। साहिबजादा दा जवाब सी उह कुफर क्यों तोलदा है, भलिया सच कदी डब्बियां च बंद हो सकदा? तूं सच नूं छुपा के रख सकदा है? एवें कुफर ना तोल वजीर खान, इह सच डब्बियां च बंद करके नहीं रखिया जा सकता। ते क्या कमाल दी गल है, ये जदों ज्ञानी दित सिंह जी ते प्रोफेसर गुरमुख सिंह जी ने दोबारा फिर सच नूं प्रगट किया, गुरु डम तो बचन दे खुदगर्जा दीआं चालां तो सावधान जदों सिख संगत नूं किया, अपीलां छापियां गईआं, बार बार उन्हां तकीद की गई, गुरमत अनुसार विआह करन दीआं प्रेरणा की गई, प्रचार किए गए, खालसा अखबार राहीं लोकां विच गुरमत विआह दी लोड़ बारे प्रचार किया गया, समाज सुधारों पर जोर दिता गया, जिसके नतीजे वजो बहुत ही वड्डी गिनती विच जिहड़े विआह सी उह फिर गुरमत अनुसार होने शुरू हो गए। जिहड़े पहलां बेदी दीआं रस्मां जां होर तरह विआह हुंदे सन उह विआह आनंद कारज दीआं रस्मां दे नाल जिहड़े सी उह शुरू हो गए, और गुरमत दीआं फिलोसफी दे नाल उह विआह जिहड़े सी सिखां दे अंदर शुरू हो गए। इस तों जे होर अगे नूं चलदे आं तां ज्ञानी जी गुरबाणी दे गुरु भावां दे जिहड़े अर्थां ते गुरमत फिलासफी बारे ज्ञानी जी ने खास लेखने फिर लिखने शुरू किए। देखो उन्हां दे गुण किन्ने हुंदे सन, एक कमाल की गल यह है कि एक इस बंदे एक बंदे दो बंदे जां तीन बंदे च गुण किन्ने होणगे, किन्नी कि उन्हां दी विद्वता उन्हां दे अंदर होएगी, किन्ना कि उन्हां ने मैं हैरान हाँ किन्नी गुरु महाराज की बख्शिश इन्हां उन्हां गुरु प्यारियां ते होएगी जिन्हां ने इन्ना विरोध घर घाट गवा के सारी आर्थिक नुकसान झल के लोगों के दूषण लवा के किरदार से सट्टा मरवा के आर्थिक तौर पर पाबंदियां लवा के लेकिन गुरु की गल करनी नहीं छड़ी, गुरु की गल करनी बंद नहीं की। पर साडा हाल तो यह है 1984 दरबार साहब से हमला होया, उही दिन चल रहे ने दरबार साहब से हमला होया, तो जदों बहुत गल करी जी साडा की होया, साडा तो कोई नुकसान नहीं होया, असी नहीं गल करनी कि साडा व्यापार ही बंद ना हो जाए, साडी नौकरी ना चली जाए, ना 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 वो बारे गल ना करो, इहो जी गल्लां भी सानूं सुनन मिलदियां रहियां।
ਜਿਹੜੇ ਕਮਜ਼ੋਰ ਦੇ ਕਮਜ਼ੋਰ ਦਿਲ ਦੇ ਬੰਦੇ ਹੁੰਦੇ ਹਨ ਉਹ ਕੌਮਾਂ ਦਾ ਕੋਈ ਫਾਇਦਾ ਨਹੀਂ ਕਰ ਸਕਦੇ, ਕੌਮਾਂ ਦਾ ਕੋਈ ਸਵਾਰ ਨਹੀਂ ਸਕਦੇ, ਸਗੋਂ ਕੌਮਾਂ ਦੇ ਸਵਾਰਨ ਲਈ ਕੁਝ ਹੀ ਰੂਹਾਂ ਅੱਗੇ ਆਉਂਦੀਆਂ ਹਨ, ਜੇ ਕੋਲ ਕੁਝ ਐਸੀਆਂ ਤਾਕਤਾਂ ਅੱਗੇ ਆਉਂਦੀਆਂ ਹਨ ਜਿਨ੍ਹਾਂ ਵਿੱਚ ਗਿਆਨੀ ਦਿੱਤ ਸਿੰਘ ਜੀ ਤੇ ਪ੍ਰੋਫੈਸਰ ਗੁਰਮੁਖ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਮਈਆ ਸਿੰਘ ਜੀ ਤੇ ਹੋਰ ਜਿਹੜੇ ਸਾਥੀ ਸਨ ਇਹ ਉਸ ਵੇਲੇ ਇਹ ਅੱਗੇ ਖੁੱਲ੍ਹ ਕੇ ਆਏ, ਤੇ ਭਾਈ ਠਾਕਰ ਸਿੰਘ ਜੀ ਸੰਧੇਵਾਲੀਆ, ਇਹ ਸਾਰੇ ਉਹਨਾਂ ਦਿਨਾਂ ਦੇ ਵਿੱਚ ਹੀ ਦਰਬਾਰ ਸਾਹਿਬ ਦੀ ਪਰਿਕਰਮਾ ਤੇ ਦਰਸ਼ੀ ਜੋੜੀ ਦੇ ਵਿੱਚ ਮੂਰਤੀਆਂ ਆਮ ਰੱਖੀਆਂ ਜਾਂਦੀਆਂ ਸਨ। ਗਿਆਨੀ ਜੀ ਨੇ ਇਸ ਮਨਮਤ ਨੂੰ ਦਾ ਪੂਰੇ ਜ਼ੋਰ ਦੇ ਨਾਲ ਖੰਡਨ ਸ਼ੁਰੂ ਕੀਤਾ, ਬੁੱਤ ਪ੍ਰਸਤੀ ਤੋਂ ਸਿੱਖਾਂ ਨੂੰ ਰੋਕਿਆ। ਇਹ ਸਾਰਾ ਅਸਰ ਜਿਹੜਾ ਸੀ ਆਰੀਆ ਸਮਾਜੀਆਂ ਦੇ ਪ੍ਰਚਾਰ ਕਰਕੇ ਹੋਇਆ ਸੀ, ਕਿਉਂਕਿ ਆਰੀਆ ਸਮਾਜੀਏ ਜਿਹੜੇ ਸਨ ਉਹ ਭਾਵੇਂ ਉਹ ਬੁੱਤ ਪ੍ਰਸਤ ਨਹੀਂ ਸਨ, ਪਰ ਇਹਨਾਂ ਦੀ ਪੁਸ਼ਤ ਪਨਾਈ ਕਰਨ ਕਰਕੇ ਇਹ ਜਿਹੜੇ ਦੇਹਧਾਰੀ ਬਾਬੇ ਦੇ ਗੁਰੂ ਡੰਬ ਬਣ ਬੈਠਾ ਸੀ, ਇਹਨਾਂ ਨੇ ਬੁੱਤ ਪ੍ਰਸਤੀ ਜਿਹੜੀ ਸੀ ਉਹ ਸ਼ੁਰੂ ਕਰ ਦਿੱਤੀ। ਇਹਦਾ ਅਸਰ ਕੀ ਹੋਇਆ ਗਿਆਨੀ ਜੀ ਦੇ ਪ੍ਰਚਾਰ ਦਾ, ਕਿ ਦਰਸ਼ੀ ਡਿਓੜੀ 'ਚ ਜਿਹੜੇ ਬੁੱਤ ਰੱਖੇ ਹੋਏ ਸਨ ਉਹ ਪੁਜਾਰੀਆਂ ਵੱਲੋਂ ਆਪ ਚੁੱਕ ਦਿੱਤੇ ਗਏ, ਉਹਨਾਂ ਨੇ ਆਪਣੇ ਆਪ ਉਹਨਾਂ ਦਰਸ਼ੀ ਡਿਓੜੀ 'ਚੋਂ ਜਿਹੜੇ ਸੀ ਉਹ ਬੁੱਤਾਂ ਨੂੰ ਚੁੱਕ ਦਿੱਤਾ। ਪਰ ਪਰਿਕਰਮਾ ਵਿੱਚ ਮੂਰਤੀ ਪੂਜਾ ਹਾਲੇ ਪੂਰੀ ਤਰ੍ਹਾਂ ਖਤਮ ਨਹੀਂ ਹੋਈ, ਉਹ ਜਾ ਕੇ ਤੁਸੀਂ ਇਤਿਹਾਸ ਪੜ੍ਹਿਆ ਹੋਵੇਗਾ ਅਕਾਲੀ ਲਹਿਰ ਦਾ, ਅਕਾਲੀ ਲਹਿਰ ਤੱਕ ਵੀ ਉਹ ਮੂਰਤੀ ਪੂਜਾ ਚੱਲਦੀ ਰਹੀ, ਅਤੇ ਉਹ ਜਿਹੜੀ ਮੂਰਤੀ ਪੂਜਾ ਸੀ ਅਕਾਲੀ ਲਹਿਰ ਦੇ ਵੇਲੇ ਜਾ ਕੇ ਖਤਮ ਹੋਈ ਜਾਂ ਬੰਦ ਹੋਈ। ਪਰਿਕਰਮਾ ਦੇ ਵਿੱਚ ਮੂਰਤੀ ਪੂਜਾ ਜਿਹੜੀ ਹੁੰਦੀ ਸੀ। ਗਿਆਨੀ ਜੀ ਨੇ ਫਿਰ ਛੂਤਛਾਤ ਦੇ ਬਾਰੇ 'ਚ ਵੀ ਲੇਖ ਲਿਖਣੇ ਸ਼ੁਰੂ ਕਰਤੇ। ਇਹਨਾਂ ਗੱਲਾਂ ਤੋਂ ਪੁਜਾਰੀ ਅਤੇ ਸਰਬਰਾਹ ਜਿਹੜੇ ਸੀ ਬੜੇ ਤੰਗ ਹੋ ਗਏ, ਕਿਉਂਕਿ ਉਸ ਸਮੇਂ ਦਰਬਾਰ ਸਾਹਿਬ ਅਤੇ ਅਕਾਲ ਤਖਤ ਉੱਤੇ ਅਕਾਲ ਤਖਤ ਸਾਹਿਬ ਅਤੇ ਪੁਜਾਰੀਆਂ ਦਾ ਹੀ ਕਬਜ਼ਾ ਸੀ, ਉੱਥੇ ਛੂਤਛਾਤ ਦਾ ਖਿਆਲ ਬਹੁਤ ਕੀਤਾ ਜਾਂਦਾ ਸੀ, ਉੱਥੇ ਤਾਂ ਇਹ ਨੀਵੀਂ ਜਾਤ ਵਾਲੇ ਨੂੰ ਕੜਾਹ ਪ੍ਰਸ਼ਾਦ ਦੇਣ ਤੋਂ ਵੀ ਇਨਕਾਰ ਕਰਤਾ ਸੀ, ਉੱਥੇ ਤਾਂ ਨੀਵੀਂ ਜਾਤ ਵਾਲੇ ਦੀ ਦੇਗ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਸੀ ਦਰਬਾਰ ਸਾਹਿਬ ਦੇ ਵਿੱਚ। ਉੱਥੇ ਤਾਂ ਜਿਹੜੇ ਅਖੌਤੀ ਨੀਵੀਂ ਜਾਤ ਜਿਹੜੇ ਜਿਹਦੇ ਅੰਮ੍ਰਿਤ ਛੱਕ ਕੇ ਗਏ ਉਹਨਾਂ ਨੂੰ ਵੀ ਕਹਿੰਦੇ ਤੁਹਾਡੇ ਇੱਥੇ ਅਰਦਾਸਾ ਨਹੀਂ ਹੋ ਸਕਦਾ, ਕਿਉਂਕਿ ਉੱਥੇ ਪੁਜਾਰੀਆਂ ਦਾ ਕਬਜ਼ਾ ਸੀ, ਪੁਜਾਰੀ ਜਿਹੜੇ ਸਨ ਉਸ ਵੇਲੇ ਪੂਰੀ ਤਰ੍ਹਾਂ ਮਨਮਤ ਦੇ ਵਿੱਚ ਫਸੇ ਹੋਏ ਸਨ। ਤਾਂ ਗਿਆਨੀ ਜੀ ਨੇ ਫਿਰ ਮਹੰਤਾਂ ਅਤੇ ਪੁਜਾਰੀਆਂ ਨੂੰ ਵਾਰਨਿੰਗ ਦੇਣੀਆਂ ਸ਼ੁਰੂ ਕਰਤੀਆਂ ਕਿ ਗੁਰਮਤ ਦੇ ਉਲਟ ਕਾਰਵਾਈਆਂ ਹੁਣ ਸਹਾਰੀਆਂ ਨਹੀਂ ਜਾਣਗੀਆਂ, ਹੁਣ ਜਿਹੜਾ ਪਹਿਲਾਂ ਇੱਕ ਹਥਿਆਰ ਸੀ ਪਿਆਰ ਦਾ ਉਹ ਵੀ ਵਰਤਿਆ, ਫਿਰ ਉਸ ਤੋਂ ਬਾਅਦ ਗਿਆਨ ਦਾ ਹਥਿਆਰ ਵੀ ਵਰਤਿਆ। ਗਿਆਨੀ ਜੀ ਨੇ ਤੀਜਾ ਹਥਿਆਰ ਜਿਹੜਾ ਸੀ ਉਹ ਫਿਰ ਜਿਹੜਾ ਜਵੇ ਬਾਨ ਲੱਗ ਗਿਓ ਤਵੇ ਰੁੱਸ ਜਾ ਗਿਆ ਦੀ ਗੱਲ ਅਸੀਂ ਕਰਦੇ ਹਾਂ, ਉਸ ਹਾਲਤ ਉਹ ਵੀ ਵਰਤਣਾ ਸ਼ੁਰੂ ਕੀਤਾ ਕਿ ਹੁਣ ਇਹ ਨਹੀਂ ਚੱਲੇਗਾ। ਗੁਰਮਤ ਦੇ ਉਲਟ ਕਾਰਵਾਈਆਂ ਹੁਣ ਬਿਲਕੁਲ ਬਰਦਾਸ਼ਤ ਹੀ ਕੀਤੀਆਂ ਗਈਆਂ, ਜੇ ਪੁਜਾਰੀ ਉਸੇ ਵੇਲੇ ਸੰਭਲ ਜਾਂਦੇ ਤਾਂ ਫਿਰ ਸ਼ਾਇਦ ਅਕਾਲੀ ਲਹਿਰ ਦੀ ਸ਼ਹੀਦੀਆਂ ਨਾ ਆਉਂਦੀਆਂ। ਅਕਾਲੀ ਲਹਿਰ ਜਿਹੜੀਆਂ ਅਸੀਂ ਜਿਹਦਾ ਬਾਰੇ ਅਸੀਂ ਪਹਿਲਾਂ ਵਰਣਨ ਕਰ ਚੁੱਕੇ ਹਾਂ, ਸ਼ਾਇਦ ਉਹ ਸ਼ਹਾਦਤਾਂ ਨਨਕਾਣਾ ਸਾਹਿਬ ਦੇ ਸਾਕੇ ਨਾ ਆਉਂਦੇ, ਉਹ ਤਰਨ ਤਾਰਨ ਦੀਆਂ ਸ਼ਹੀਦੀਆਂ ਨਾ ਆਉਂਦੀਆਂ, ਗੰਗਸਰ ਦੀਆਂ ਸੱਟਾਂ ਨਾ ਪੈਂਦੀਆਂ, ਗੰਗਸਰ 'ਤੇ ਗੋਲੀਆਂ ਨਾ ਚੱਲਦੀਆਂ, ਗੁਰੂ ਕੇ ਬਾਗ ਦੀਆਂ ਉਹ ਸੰਭਾ ਵਾਲੀਆਂ ਸੱਟਾਂ ਦੀਆਂ ਮਾਰਾਂ ਨਾ ਸਹਿਣੀਆਂ ਪੈਂਦੀਆਂ। ਪਰ ਕਿਉਂਕਿ ਪੁਜਾਰੀਆਂ ਅਤੇ ਮਹੰਤਾਂ ਨੇ ਇਹ ਉਹ ਪੂਰੀ ਤਰ੍ਹਾਂ ਖਤਮ ਨਾ ਕੀਤਾ, ਸਿੰਘ ਸਭਾ ਲਹਿਰ ਦੇ ਵੇਲੇ ਪੂਰੀ ਤਰ੍ਹਾਂ ਉਹਦੇ ਅਸਰ ਨੂੰ ਨਾ ਕਬੂਲਿਆ, ਉਹ ਜਾ ਕੇ ਅਕਾਲੀ ਲਹਿਰ ਦਾ ਜਨਮ ਹੋਇਆ ਸਿੰਘ ਸਭਾ ਲਹਿਰ ਦੇ ਵਿੱਚੋਂ, ਅਤੇ ਉਸ ਅਕਾਲੀ ਲਹਿਰ ਨੇ ਆਪਣੀ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ। ਪਰ ਕਿਉਂਕਿ ਲਫ਼ਜ਼ ਕੀ ਇਹ ਸਪਸ਼ਟ ਹੈ ਕਿ ਮਾਇਆ ਦੇ ਜਿੱਥੇ ਬੋਲਬਾਲਾ ਹੋਵੇ, ਜਿੱਥੇ ਪੈਸੇ ਦੀ ਗੱਲ ਚੱਲਦੀ ਹੋਵੇ, ਲੋਭੀ ਲੋਕ ਹੋਣ, ਲਾਲਚੀ ਲੋਕ ਹੋਣ, ਉਹ ਕਿਵੇਂ ਧਰਮ ਪ੍ਰਚਾਰ ਦੀ ਗੱਲ ਨੂੰ ਅੱਗੇ ਲਿਆ ਸਕਦੇ ਨੇ? ਅੱਜ ਕਿਉਂ ਧਰਮ ਪ੍ਰਚਾਰ ਦੇ ਵਿੱਚ ਅਸੀਂ ਕਹਿੰਦੇ ਹਾਂ ਜੀ ਇੰਨਾ ਗੱਲ ਕੀਰਤਨ ਹੋ ਰਿਹਾ, ਇੰਨੀ ਬਾਣੀ ਪੜ੍ਹੀ ਜਾ ਰਹੀ ਹੈ, ਕਿ ਬਣਦਾ ਕਿਉਂ ਨਹੀਂ? ਕਿਉਂਕਿ ਪ੍ਰਮੁੱਖ ਜਿਹੜੇ ਸਥਾਨ ਨੇ ਉੱਥੇ ਮਾਇਆ ਦੇ ਲਾਲਚੀ ਅਤੇ ਲੋਭੀ ਜਦੋਂ ਕਾਬਜ ਹੋ ਜਾਂਦੇ ਨੇ ਉਦੋਂ ਇਹੋ ਹਾਲ ਹੁੰਦਾ, ਉਦੋਂ ਕੌਮਾਂ ਦੀ ਜਿਹੜੀ ਨੀ ਕਿਸਮਤ ਹੈ ਉਹ ਢਿੱਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਕੌਮਾਂ ਦੀ ਉਸਾਰੀ ਦੇ ਵਿੱਚ ਕਿਰਦਾਰ ਚਾਹੀਦਾ ਹੈ, ਕੌਮਾਂ ਦੀ ਉਸਾਰੀ ਵਿੱਚ ਗੁਰੂ ਦੀ ਮੱਤ ਚਾਹੀਦੀ ਹੈ, ਕੌਮਾਂ ਨੂੰ ਉਸਾਰਨ ਦੇ ਵਿੱਚ, ਕੌਮਾਂ ਨੂੰ ਅੱਗੇ ਲਿਆਉਣ ਦੇ ਵਿੱਚ ਸਿਧਾਂਤ ਚਾਹੀਦਾ ਹੈ। ਜਦੋਂ ਸਿਧਾਂਤ ਵੀ ਚਲਾ ਜਾਵੇ, ਸਰੂਪ ਵੀ ਚਲਾ ਜਾਵੇ, ਸਿਰਫ ਮਾਇਆ ਹੀ ਪ੍ਰਧਾਨ ਹੋ ਜਾਏ, ਫਿਰ ਕੌਮਾਂ ਦੀ ਤਕਦੀਰ ਨਹੀਂ ਸਵਾਰੀ ਜਾ ਸਕਦੀ। ਕੌਮਾਂ ਦੀਆਂ ਤਕਦੀਰਾਂ ਨੂੰ ਸਵਾਰਨ ਲਈ ਬੜਾ ਯਤਨ ਕਰਨਾ ਪੈਂਦਾ ਹੈ। ਤਾਂ ਗੁਰੂ ਡੰਬ ਤੋਂ ਬਚਣ ਲਈ ਅਪੀਲਾਂ ਜਿਹੜੀਆਂ ਅਸੀਂ ਕਰਦੇ ਰਹੇ। ਦੂਜੇ ਪਾਸੇ ਜਿਹੜੇ ਦੰਬੀ ਦੇ ਪਖੰਡੀ ਲੋਕ ਸਨ ਉਹ ਗੁਰਮਤ ਨੂੰ ਗਲਤ ਮਲਤ ਕਰਕੇ, ਇਹ ਗੁਰੂ ਗ੍ਰੰਥ ਸਾਹਿਬ ਦੇ ਅਰਥਾਂ ਦੇ ਅਨਰਥ ਕਰਕੇ ਉਹਦੇ ਨਾਲ ਮਨਮਤ ਜਿਹੜੀ ਸੀ ਉਹ ਪ੍ਰਚਾਰ ਨੂੰ ਫਿਰ ਗਏ, ਉਹਦਾ ਪ੍ਰਚਾਰ ਵੀ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ।
ਬਾਣੀ ਦੇ ਅਸਲੀ ਭਾਵ ਨੂੰ ਦਰਸਾਉਂਦੇ ਹੀ ਨਹੀਂ ਸਨ ਕਿ ਗੁਰਬਾਣੀ 'ਚ ਲਿਖਿਆ ਕੀ ਹੈ। ਆਪਣੇ ਮਤਲਬ ਦੇ ਅਰਥ ਕਰ ਲੈਣੇ, ਸੰਤ ਆਇਆ ਤੇ ਆਪਣੀ ਪੂਜਾ ਦਾ ਕਰਾ ਲਈ, ਹੋਰ ਲਫ਼ਜ਼ ਆਇਆ ਤਾਂ ਉਹਨੂੰ ਕਹਿਤਾ ਫਲਾਣੇ ਸੰਤ ਦੀ, ਸੰਤ ਨਾਲ ਹੱਥ ਰੱਖ ਕੇ ਕੁੰਜੀ ਦੀ ਗੱਲ ਆ ਗਈ ਤੇ ਕਹਿੰਦੇ ਕੁੰਜੀ ਸਾਡੇ ਕੋਲ ਹੈ, ਉੱਥੇ ਗੱਲ ਸਰੀ, ਇੱਦਾਂ ਦੀਆਂ ਗੱਲਾਂ ਕਹਾਣੀਆਂ ਸ਼ੁਰੂ ਕਰ ਦਿੱਤੀਆਂ। ਗਿਆਨੀ ਜੀ ਨੇ ਵੀ ਫਿਰ ਗੁਰਬਾਣੀ ਦੇ ਅਰਥਾਂ ਦੀ ਵਿਆਖਿਆ ਲੇਖਾਂ ਤੇ ਲੈਕਚਰਾਂ ਰਾਹੀਂ ਕਰਨੀ ਸ਼ੁਰੂ ਕੀਤੀ ਤੇ ਖੁਦ ਵੀ ਕਈ ਥਾਂ ਪਹੁੰਚ ਕੇ ਦੰਬੀਆਂ ਤੇ ਉਹਨਾਂ ਪਖੰਡੀਆਂ ਦੇ ਪਾਦ ਨੂੰ ਉਧੇੜਿਆ ਤੇ ਉਹਨਾਂ ਨੂੰ ਨਾਲ ਚਰਚਾ ਕਰਕੇ ਉਹਨਾਂ ਨੂੰ ਹਾਰ ਦਿੱਤੀ। ਇਸ ਗੱਲ ਉੱਤੇ ਖਾਸ ਜ਼ੋਰ ਦਿੱਤਾ ਗੁਰੂ ਗਿਆਨੀ ਜੀ ਨੇ ਕਿ ਗੁਰਬਾਣੀ ਦੇ ਹੁੰਦਿਆਂ ਕੋਈ ਦੇਹਧਾਰੀ ਗੁਰੂ ਹੋ ਹੀ ਨਹੀਂ ਸਕਦਾ ਅਤੇ ਅੰਮ੍ਰਿਤ ਛਕ ਕੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੇ ਅਸਲੀ ਸਿੱਖ ਬਣ ਕੇ ਹੀ ਸਿੱਖੀ ਨੂੰ ਕਮਾਇਆ ਜਾ ਸਕਦਾ ਹੈ। ਗਿਆਨੀ ਦਿੱਤ ਸਿੰਘ ਜੀ ਨੇ ਕਿਹਾ ਵੀ ਗੁਰਬਾਣੀ ਦੇ ਹੁੰਦਿਆਂ ਹੋਇਆਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦਿਆਂ ਹੋਇਆਂ ਕੋਈ ਦੇਹਧਾਰੀ ਪਖੰਡੀ ਗੁਰੂ ਬਣ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਪਰ ਬੜਾ ਅਫਸੋਸ ਹੈ, ਅੱਜ ਵੀ ਗੁਰੂ ਦੀ ਹਜ਼ੂਰੀ 'ਚ ਗਦੇਲੇ ਲਾ ਕੇ ਬੈਠੇ ਜਾਂਦੇ ਨੇ, ਅੱਜ ਵੀ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਆਪਣੀ ਪੂਜਾ ਕਰਾਈ ਜਾਂਦੀ ਹੈ, ਅੱਜ ਵੀ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਮੱਥੇ ਟਿਕਾਏ ਜਾਂਦੇ ਹਨ। ਪਤਾ ਨਹੀਂ ਇਹਨਾਂ ਨੂੰ ਸਦਾ ਦੇਹਧਾਰੀ ਪਖੰਡੀਆਂ ਦੰਬੀਆਂ ਨੂੰ ਡਰ ਹੀ ਨਹੀਂ ਲੱਗਦਾ, ਗੁਰੂ ਦਾ ਭਾਉ ਹੀ ਨਹੀਂ ਹੈ। ਬੜੀ ਹੈਰਾਨੀ ਦੀ ਗੱਲ ਹੈ ਵੀ ਗੁਰੂ ਦੀ ਭਾਉ ਹੀ ਇਹਨਾਂ ਦੇ ਮਨ 'ਚ ਨਹੀਂ ਕਦੀ ਹੋਇਆ। ਤਾਂ ਗੁਰੂ ਗਿਆਨੀ ਜੀ ਨੇ ਲੇਖਾਂ ਵਿੱਚ ਫਿਰ ਪੁਜਾਰੀਆਂ ਨੂੰ ਗ੍ਰਹਿਤਗੇ ਅਤੇ ਤਰਖਾਈ ਕਰਾਰ ਦੇ ਜਿਹੜਾ ਸੀ ਉਹ ਵੀ ਇਹਨਾਂ ਨੇ ਆਪਣੇ ਲੇਖਾਂ ਵਿੱਚ ਲਿਖਿਆ ਵੀ ਇਹਨਾਂ ਨੂੰ ਇਹ ਤਾਂ ਗ੍ਰਹਿਤਗੇ ਹਨ, ਇਹ ਤਾਂ ਤਨਖਾਹੀ ਹਨ, ਇਹਨਾਂ ਤੇ ਆਹ ਸਿਧਾਂਤ ਨੂੰ ਖੰਡਨ ਕੀਤਾ। ਦੇਖੋ ਸਿੱਖ ਰਹਿਤ ਮਰਿਆਦਾ ਕਹਿੰਦੀ ਹੈ, ਅੱਜ ਦੀ ਗੱਲ ਕਰ ਰਿਹਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕਿਸੇ ਹੋਰ ਪੁਸਤਕ ਜਾਂ ਗ੍ਰੰਥ ਦਾ ਪ੍ਰਕਾਸ਼ ਨਹੀਂ ਹੋ ਸਕਦਾ, ਪਰ ਅੱਖਾਂ ਨਾਲ ਵੇਖ ਕੇ ਵੀ ਸਾਡੇ ਕੌਮ ਦੇ ਸਰਬਰਾਹ ਅੱਜ ਜੋ ਬਣੇ ਬੈਠੇ ਹਨ ਉੱਥੇ ਜਾ ਕੇ ਆਪ ਮੱਥਾ ਟੇਕਦੇ ਹਨ, ਇਦੋਂ ਵੱਡਾ ਗੁਨਾਹ ਕੀ ਹੋ ਸਕਦਾ ਹੈ। ਅਸੀਂ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦੀ ਗੱਲ ਕਰੀਏ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਕਰੀਏ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਦੀ ਗੱਲ ਕਰੀਏ, ਇੱਕ ਪਾਸੇ ਜੋਤ ਗੁਰੂ ਗ੍ਰੰਥ ਅੰਦਰ, ਜੁਗਤੀ ਗੁਰੂ ਪੰਥ ਅੰਦਰ ਦੀ ਗੱਲ ਕਰੀਏ, ਆਪਾਂ ਸਟੇਜਾਂ ਤੇ ਖੜੇ ਹੋ ਕੇ ਲੈਕਚਰ ਕਰੀਏ ਤੇ ਮੱਥੇ ਉੱਥੇ ਜਾ ਕੇ ਟੇਕੀਏ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੋਰ ਗ੍ਰੰਥਾਂ ਦਾ ਪ੍ਰਕਾਸ਼ ਵੀ ਹੋਇਆ ਹੋਇਆ, ਤੇ ਫਿਰ ਗੁਨਾਹਗਾਰ ਕੌਣ ਹੈ? ਕਸੂਰ ਕਿਹਦਾ ਹੈ? ਕਸੂਰ ਕਿਸ ਦਾ ਹੈ? ਉਹਨਾਂ ਦਾ ਜਿਹੜੇ ਕੁਰਸੀਆਂ ਤੇ ਬੈਠੇ ਹੋਏ ਨੇ ਔਰ ਜਿਹਨਾਂ ਨੇ ਇਸ ਆਪਣੇ ਚੌਧਰ ਨੂੰ ਜਾਂ ਸਿਧਾਂਤ ਕੁਰਸੀ ਨੂੰ ਸਿਰਫ ਆਪਣੇ ਜੇਬਾਂ ਭਰਨ ਦਾ ਢੰਗ ਜਿਹੜਾ ਉਹ ਬਣਾਇਆ ਹੋਇਆ ਹੈ, ਕਸੂਰ ਉਹਨਾਂ ਦਾ। ਔਰ ਮੈਂ ਤਾਂ ਇੱਥੋਂ ਤੱਕ ਦੇਖਿਆ ਸਾਡੇ ਕੌਮ ਦੇ ਪ੍ਰਮੁੱਖ ਜਿਹੜੇ ਅੱਜ ਵੱਡੀਆਂ ਸੀਟਾਂ 'ਤੇ ਬੈਠੇ ਉਹਨਾਂ ਦੇ ਸਾਹਮਣੇ ਦਸਮ ਗ੍ਰੰਥ ਬਾਰੇ ਸੈਮੀਨਾਰ ਕੀਤੇ ਗਏ ਔਰ ਸਪਸ਼ਟ ਗੱਲਾਂ ਕੀਤੀਆਂ ਗਈਆਂ ਵੀ ਨਹੀਂ ਜੀ ਉਹਦੇ ਨਾਲ ਪ੍ਰਕਾਸ਼ ਕਰਕੇ ਉੱਥੇ ਨਾਲ ਗੁਰੂ ਗ੍ਰੰਥ ਦੇ ਨਾਲ ਔਰ ਉੱਥੇ ਸਾਡੇ ਜਥੇਦਾਰ ਵੀ ਜਾ ਕੇ ਮੱਥੇ ਟੇਕਦੇ ਰਹੇ। ਕੌਮ ਦੀ ਜਦੋਂ ਦੁਰਗਤਾਈ ਹੁੰਦੀ ਹੈ ਇਸੇ ਢੰਗ ਨਾਲ ਹੁੰਦੀ ਹੈ, ਜਦੋਂ ਆਗੂ ਮੱਥੇ ਟੇਕਦੇ ਤਾਂ ਲੋਕ ਭੇਡ ਚਾਲ ਨਾਲ ਵੈਸੇ ਹੀ ਮੱਥੇ ਟੇਕਣ ਲੱਗ ਪੈਂਦੇ ਹਨ। ਉਸ ਵੇਲੇ ਵੀ ਇਹੋ ਹੀ ਹਾਲ ਸੀ, ਉਸ ਵੇਲੇ ਦੇ ਹਾਲਾਤ ਜਦੋਂ ਅਸੀਂ ਪੜ੍ਹਦੇ ਹਾਂ। ਗਿਆਨੀ ਜੀ ਨੇ ਫਿਰ ਗਿਆਨੀ ਦਿੱਤ ਸਿੰਘ ਜੀ ਅਤੇ ਗਿਆਨੀ ਗੁਰਮੁਖ ਸਿੰਘ ਜਿਹੜੇ ਸੱਜਣ ਸਨ ਇਹਨਾਂ ਨੇ ਲੋਕਾਂ ਨੂੰ ਲਾਮਬੰਦ ਕੀਤਾ ਉਸ ਉਹਨਾਂ ਦੇ ਖਿਲਾਫ ਜਿਨ ਉਹਨਾਂ ਦੇ ਉਦਮ ਸਦਕਾ ਫਿਰ ਖਾਲਸਾ ਬਰਾਦਰੀਆਂ ਹੋਂਦ ਵਿੱਚ ਆਈਆਂ। ਇਹਨਾਂ ਬਰਾਦਰੀਆਂ ਦੇ ਵਿੱਚ ਫਿਰ ਵਿੱਚ ਜਾਗਰਤੀਆਂ ਆਈਆਂ, ਇਹਨਾਂ ਵਿੱਚੋਂ ਅਕਾਲੀ ਲਹਿਰ ਦਾ ਫਿਰ ਜਨਮ ਹੋਇਆ। ਇਹਨਾਂ ਜਾਗਰਤੀਆਂ ਵਿੱਚੋਂ ਹੀ ਅਕਾਲੀ ਲਹਿਰ ਦਾ ਜਿਹੜਾ ਹੈ ਉਹ ਜਨਮ ਹੁੰਦਾ ਹੈ। ਤਾਂ ਕਾਫੀ ਦੇਰ ਤੋਂ ਲਾਹੌਰ ਦੇ ਅਤੇ ਅੰਮ੍ਰਿਤਸਰ ਦੀਆਂ ਸਿੰਘ ਸਮਾਵਾਂ ਵਿਚਾਰ ਕਰ ਹੀ ਰਹੀਆਂ ਸਨ ਕੋਈ ਐਸੀ ਸੰਸਥਾ ਕਾਇਮ ਕੀਤੀ ਜਾਵੇ ਜਿੱਥੋਂ ਸਿੱਖ ਲੜਕੇ ਅਤੇ ਸਿੱਖ ਸਭਤਾ ਅਤੇ ਸਿੱਖੀ ਜੀਵਨ ਦੀ ਇੱਕ ਕੜੀ ਜਿਹੀ ਲੈ ਕੇ, ਖੁਸ਼ਬੋ ਜਿਹੀ ਲੈ ਕੇ ਆਪਣੇ ਜੀ ਸਿੱਖ ਜਿਹੜੇ ਹਨ ਉਹ ਆਪਣੇ ਜੀਵਨ ਦੇ ਹਰ ਪਹਿਲੂ ਵਿੱਚ ਨਿਪੁੰਨ ਹੋ ਜਾਣ, ਜੀਵਨ ਵਿੱਚ ਉਹਨਾਂ ਦੇ ਅੰਦਰ ਤਰੱਕੀ ਹੋਵੇ। ਭਾਵੇਂ ਖੇਮ ਸਿੰਘ ਜੀ, ਬਾਬਾ ਖੇਮ ਸਿੰਘ ਜੀ ਲਾਹੌਰ ਵਾਲਿਆਂ ਦੇ ਵਿਰੋਧੀ ਸਨ, ਪਰ ਉਹਨਾਂ ਦਾ ਮਿਲਵਰਤਨ ਜ਼ਰੂਰੀ ਸਮਝਿਆ ਗਿਆ ਇਸ ਗੱਲ ਦੇ ਵਿੱਚ। ਉਹਨਾਂ ਨੇ ਫਿਰ ਜਦੋਂ ਖਾਲਸਾ ਕਾਲਜ ਦੀ ਮੈਂ ਗੱਲ ਕਰ ਰਿਹਾ ਹਾਂ ਕਿ ਉਹ ਖਾਲਸਾ ਕਾਲਜ ਜਿਹੜਾ ਸੀ ਉਹ ਕਿਵੇਂ ਬਣਿਆ, ਕਿਸ ਤਰ੍ਹਾਂ ਹੋਇਆ, ਇਹਦਾ ਜ਼ਿਕਰ ਜਿਹੜਾ ਹੈ ਉਹ ਗਿਆਨੀ ਦਿੱਤ ਸਿੰਘ ਦੇ ਜੀਵਨ ਵਿੱਚ ਵੀ ਆਉਂਦਾ ਹੈ, ਗਿਆਨੀ ਗੁਰਮੁਖ ਸਿੰਘ ਦੇ ਜੀਵਨ ਵਿੱਚ ਵੀ ਆਉਂਦਾ ਹੈ ਅਤੇ ਇਹ ਜੀਵਨ ਗਿਆਨੀ ਜਵਾਹਰ ਸਿੰਘ ਦੀ ਜੀਵਨੀ ਦੇ ਵਿੱਚ ਵੀ ਆਉਂਦਾ ਹੈ। ਇੱਥੇ ਸਿਰਫ ਇੰਨੀ ਗੱਲ ਹੀ ਕਹਿਣੀ ਚਾਹਾਂਗਾ ਕਿ ਇਹਨਾਂ ਪਿਆਰਿਆਂ ਦੇ ਉੱਦਮ ਸਦਕਾ ਪਹਿਲਾ ਕਾਲਜ ਜਿਹੜਾ ਸੀ ਉਹ ਖਾਲਸਾ ਕਾਲਜ ਅੰਮ੍ਰਿਤਸਰ ਜਿਹੜਾ ਸੀ ਉਹ ਹੋਂਦ ਵਿੱਚ ਆਇਆ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਸੀ ਉਹ ਗਿਆਨੀ ਦਿੱਤ ਸਿੰਘ ਜੀ, ਗਿਆਨੀ ਗੁਰਮੁਖ ਸਿੰਘ ਜੀ ਅਤੇ ਭਾਈ ਜਵਾਹਰ ਸਿੰਘ ਜੀ, ਬਾਬਾ ਖੇਮ ਸਿੰਘ ਬੇਦੀ ਦਾ ਵੀ ਯੋਗਦਾਨ ਸੀ
ਖਾਲਸਾ ਕਾਲਜ ਬਣਾਉਣ ਦੇ ਵਿੱਚ, ਤਾਂ ਉਸ ਖਾਲਸਾ ਕਾਲਜ ਜਿਹੜਾ ਸੀ ਉਹਦੀ ਕਾਫੀ ਵਿਚਾਰਾਂ ਸੀ ਪਹਿਲਾਂ ਹੀ ਕਰ ਚੁੱਕੇ ਹਾਂ, ਜਿਹਦੀ ਵਿਚਾਰ ਅਸੀਂ ਇੱਥੋਂ ਨਹੀਂ ਅੱਗੇ ਹੋਰ ਜ਼ਿਆਦਾ ਖਾਲਸਾ ਕਾਲਜ ਬਾਰੇ ਹੋਰ ਲੰਬੀਆਂ ਵਿਚਾਰਾਂ ਅਸੀਂ ਨਹੀਂ ਕਰਾਂਗੇ। ਪਰ ਗੁਰਸਿੱਖੀ ਲਈ ਪਿਆਰ ਤੇ ਸ਼ਰਧਾ, ਗੁਰਬਾਣੀ ਦਾ ਸਤਿਕਾਰ ਨਿੱਤ ਦੇ ਜੀਵਨ ਵਿੱਚ, ਗੁਰਬਾਣੀ ਸਿੱਖੀ ਦੀ ਜੀਵਨ ਦਾ ਆਸਰਾ, ਇਹਨਾਂ ਵਿਸ਼ਿਆਂ ਨੂੰ ਸੰਗਤ ਤੱਕ ਪਹੁੰਚਾਉਣ ਦੇ ਲਈ ਗਿਆਨੀ ਜੀ ਨੇ ਬਹੁਤ ਲੈਕਚਰ ਕੀਤੇ, ਗਿਆਨੀ ਦਿੱਤ ਸਿੰਘ ਜੀ ਨੇ, ਵੀ ਗੁਰਬਾਣੀ ਦਾ ਸਤਿਕਾਰ ਕਿਵੇਂ ਕਰੀਏ, ਨਿੱਤ ਦੇ ਜੀਵਨ ਵਿੱਚ ਗੁਰਬਾਣੀ ਸਾਡੇ ਕਿਵੇਂ ਕੰਮ ਆਉਂਦੀ ਹੈ, ਗੁਰਬਾਣੀ ਕਿਵੇਂ ਸਾਨੂੰ ਆਸਰਾ ਦਿੰਦੀ ਹੈ। ਫਿਰ ਅੱਗੇ ਜਾ ਕੇ ਸਿੱਖ ਵੇ ਆਫ ਲਾਈਫ ਕਿੱਦਾਂ ਦੀ ਹੋਵੇ, ਸਿੱਖ ਜੀਵਨ ਜਾਂਚ ਕਿਹੋ ਜਿਹੀ ਹੈ, ਜਿਹੜੀਆਂ ਗੱਲਾਂ ਅਸੀਂ ਅੱਜ ਕਰਦੇ ਹਾਂ, ਗਿਆਨੀ ਇਹ ਦਿੱਤ ਸਿੰਘ ਜੀ ਅਤੇ ਗਿਆਨੀ ਗੁਰਮੁਖ ਸਿੰਘ ਜੀ ਨੇ ਇਹ ਸਾਰੀਆਂ ਗੱਲਾਂ ਉਸ ਵੇਲੇ ਕਰਕੇ ਦਿਖਾਈਆਂ, ਦੱਸੀਆਂ ਉਸ ਵੇਲੇ, ਅਤੇ ਉਹਨਾਂ ਨੇ ਇਹਦੇ ਵਿੱਚ ਫਿਰ ਲੈਕਚਰ ਵੀ ਕੀਤੇ, ਲੇਖ ਵੀ ਲਿਖੇ, ਵਾਰਤਕਾਂ ਵੀ ਲਿਖੀਆਂ, ਕਿਤਾਬਾਂ ਵੀ ਲਿਖੀਆਂ, ਕਵਿਤਾਵਾਂ ਵੀ ਲਿਖੀਆਂ। ਦੇਖੋ ਕਿੰਨਾ ਕੁਛ ਉਹਨਾਂ ਨੇ ਸਾਡੇ ਲਈ ਕੀਤਾ। ਜ਼ਿੰਦਗੀ ਦਾ ਵਧੇਰੇ ਸਮਾਂ ਸਿੱਖੀ ਦੇ ਪ੍ਰਚਾਰ ਵਿੱਚ ਹੀ ਲਗਾਉਣਾ ਸ਼ੁਰੂ ਜਿਹੜਾ ਉਹਨਾਂ ਨੇ ਲਾਇਆ, ਭਾਵੇਂ ਕਈ ਵਾਰੀ ਝੜਪਾਂ ਵੀ ਹੋਈਆਂ, ਫਿਰ ਮੈਂ ਬੇਨਤੀ ਕਰਾਂ ਹੇਠੀ ਵੀ ਹੋਈ, ਮੂੰਹ ਉਹਨਾਂ ਦੇ ਖਿਲਾਫ ਵੀ ਬੋਲਿਆ ਗਿਆ, ਪ੍ਰਚਾਰ ਵੀ ਗਿਆ, ਛੇਕਿਆ ਵੀ ਗਿਆ, ਪਰ ਇਹਨਾਂ ਗੁਰੂ ਦੇ ਪਿਆਰਿਆਂ ਨੇ ਨਾ ਦਿਲ ਛੱਡਿਆ ਅਤੇ ਨਾ ਹੀ ਇਹਨਾਂ ਨੇ ਆਪਣੇ ਧਰਮ ਪ੍ਰਚਾਰ ਦੇ ਵਿੱਚ ਕੋਈ ਢਿੱਲ ਆਉਣ ਦਿੱਤੀ। ਕਲਗੀ ਧਰਮ ਮਹਾਰਾਜ ਸੱਚੇ ਪਾਤਸ਼ਾਹ ਦੇ ਮਿਸ਼ਨ ਨੂੰ ਉਹਦੇ ਪ੍ਰਚਾਰ ਦੇ ਲਈ ਆਪਨੇ ਇੰਨਾ ਯੋਗਦਾਨ ਪਾਇਆ, ਇੰਨਾ ਹਿੱਸਾ ਪਾਇਆ ਕਿ ਜਿਸ ਨੂੰ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਪਰ ਤਕਲੀਫ ਉਦੋਂ ਹੁੰਦੀ ਹੈ ਜਦੋਂ ਗਿਆਨੀ ਜੀ ਦੀਆਂ ਯਾਦਾਂ ਅੱਜ ਕਿਤੇ ਸੁਪਨੇ ਵਾਂਗ ਵੀ ਸਾਡੇ 'ਚੋਂ ਅਲੋਪ ਹੋ ਗਈਆਂ ਹਨ। ਸੁਪਨਾ ਆਇਆ, ਚਲਾ ਗਿਆ ਬਸ, ਅਤੇ ਕੌਮ ਨੇ ਆਪਣੇ ਹੀਰਿਆਂ ਦੀ ਸੰਭਾਲ ਨਾ ਕੀਤੀ। ਬਿਲਕੁਲ ਬਹੁਤ ਵੱਡੀ ਇੱਕ ਤ੍ਰਾਸਦੀ ਹੈ ਸਾਡੀ ਕੌਮ ਦੀ ਕਿ ਕੌਮ ਨੇ ਇਹਨਾਂ ਹੀਰਿਆਂ ਦੀ ਜਿਹੜੀ ਸੰਭਾਲ ਸੀ ਉਹ ਉਸ ਵੇਲੇ ਵੀ ਨਾ ਕੀਤੀ। ਗਿਆਨੀ ਜੀ ਦੇ ਪ੍ਰਚਾਰ ਦੇ ਨਾਲ ਹੀ ਬਹੁਤ ਸਾਰੇ ਹਿੰਦੂ ਪਰਿਵਾਰ ਵੀ ਸਿੱਖੀ ਵਿੱਚ ਆ ਕੇ ਸ਼ਾਮਿਲ ਹੋਏ। ਸਰਦਾਰ ਅਤਰ ਸਿੰਘ ਜੀ ਭਦੌੜ ਵਾਲੇ, ਜੋ ਖਾਲਸਾ ਦੀਵਾਨ ਦੀ ਜਿੰਦ ਜਾਨ ਸਨ, 1895 ਵਿੱਚ ਉਹ ਅਕਾਲ ਚਲਾਣਾ ਕਰ ਗਏ, 1896 'ਚ ਭਾਈ ਗੁਰਮੁਖ ਸਿੰਘ ਜੀ ਗੁਰਪੁਰੀ ਸੁਧਾਰ ਗਏ। ਇਸ ਤੋਂ ਇਲਾਵਾ ਗਿਆਨੀ ਜੀ ਦੇ ਹੋਰ ਕੋਈ ਸਾਥੀ ਇਹਨਾਂ ਸਾਲਾਂ 'ਚ ਹੀ ਅਕਾਲ ਚਲਾਣਾ ਕਰ ਗਏ। ਇੱਧਰੋਂ ਗਿਆਨੀ ਦੇ ਘਰ ਦੀ ਹਾਲਤ ਜਿਹੜੀ ਸੀ ਉਹ ਵੀ ਖਰਾਬ ਹੋ ਗਏ। ਇਹਨਾਂ ਦੀ ਸਪੁੱਤਰੀ ਕਾਫੀ ਲੰਬੀ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਈ, ਜਿਹਦੀ ਬਿਮਾਰੀ 'ਤੇ ਕਾਫੀ ਖਰਚਾ ਆ ਗਿਆ। ਨਤੀਜਾ ਇਹ ਨਿਕਲਿਆ ਕਿ 1901 ਦੇ ਵਿੱਚ ਜਿਹੜਾ ਅਖਬਾਰ ਸੀ ਉਹ ਫਿਰ ਬੰਦ ਹੋ ਗਿਆ, ਜਿਹਨੂੰ ਖਾਲਸਾ ਅਖਬਾਰ ਅਸੀਂ ਕਹਿੰਦੇ ਹਾਂ ਉਹ ਬੰਦ ਹੋ ਗਿਆ। ਗਿਆਨੀ ਜੀ ਅਖੀਰ 6 ਸਤੰਬਰ 1901 ਨੂੰ ਇਸ ਨਾਸ਼ਵਾਨ ਸੰਸਾਰ ਤੋਂ ਜਿਹੜਾ ਸੀ ਉਹ ਵੀ ਕੂਚ ਕਰ ਗਏ, ਅਤੇ ਕੌਮ ਨੂੰ ਉੱਥੇ ਦਾ ਉੱਥੇ ਹੀ ਅਜੇ ਪੂਰੀ ਤਰ੍ਹਾਂ ਮੰਜ਼ਿਲ ਵੀ ਨਾ ਮਿਲ ਸਕੀ ਜਦੋਂ ਗਿਆਨੀ ਜੀ ਇਹ ਸੰਸਾਰ ਤੋਂ ਆਖਰੀ ਫਤਿਹ ਬੁਲਾ ਗਏ। ਜੇ ਗਿਆਨੀ ਜੀ ਦੀ ਸ਼ਖਸੀਅਤ ਨੂੰ ਦੇਖਦੇ ਹਾਂ, ਜੇ ਗਿਆਨੀ ਦੀ ਸ਼ਖਸੀਅਤ ਵੱਲ ਆਪਾਂ ਝਾਤ ਮਾਰਦੇ ਹਾਂ, ਇੱਕ ਵਿਦਵਾਨ, ਤੀਖਣ ਬੁੱਧੀ, ਹਾਜ਼ਰ ਜਵਾਬੀ, ਵੱਡੇ ਵੱਡੇ ਧੁਰੰਤਰ ਵਿਦਵਾਨ ਉਹਨਾਂ ਦੇ ਨਾਂ ਸੁਣਦੇ ਹੀ ਕੰਮ ਜਾਂਦੇ ਸਨ। ਗਿਆਨੀ ਜੀ ਦੇ ਜੇ ਸ਼ਖਸੀਅਤ ਨੂੰ ਵੇਖਦੇ ਹਾਂ, ਫਿਰ ਦੁਹਰਾ ਰਿਹਾ, ਇੱਕ ਵਿਦਵਾਨ, ਤੀਖਣ ਬੁੱਧੀ, ਹਾਜ਼ਰ ਜਵਾਬੀ ਅਤੇ ਗਿਆਨ, ਅਤੇ ਵੱਡੇ ਵੱਡੇ ਵਿਦਵਾਨ ਜਦੋਂ ਕਿਤੇ ਉਹਨਾਂ ਦਾ ਨਾਂ ਸੁਣਦੇ ਸਨ ਤਾਂ ਉਹ ਕੰਮ ਜਾਂਦੇ ਸੀ। ਵਿਚਾਰ ਚਰਚਾ ਕਰਨੀ ਤਾਂ ਬੜੀ ਦੂਰ ਦੀ ਗੱਲ ਸੀ। ਦਯਾਨੰਦ ਵਰਗੇ ਆਰੀਆ ਸਮਾਜ ਦਾ ਮੋਢੀ, ਜੋ ਬਾਕੀ ਮਤਾਂ ਨੂੰ ਬਿਨਾਂ ਕਿਸੇ ਦਲੀਲ ਦੇ ਕੇ ਛਟਿਆਉਣ ਦੇ ਵਿੱਚ ਬੜਾ ਮਾਹਰ ਸੀ, ਆਪਣੇ ਆਪ ਨੂੰ ਬਹੁਤ ਵੱਡਾ ਆਗੂ ਸਮਝਦਾ ਸੀ, ਆਪ ਜੀ ਦੇ ਅੱਗੇ ਇਉਂ ਡਰਦਾ ਸੀ ਜਿਵੇਂ ਸ਼ੇਰ ਦੇ ਅੱਗੇ ਭੇਡਾਂ ਡਰਦੀਆਂ ਹਨ। ਕਮਾਲ ਹੈ, ਇੰਨਾ ਇੰਨੀ ਜ਼ੁਰਤ, ਇੰਨਾ ਇੱਕ ਕੌਮ ਦਾ ਹੀਰਾ ਜਿਹਦੇ ਸ਼ੇਰ ਦੇ ਅੱਗੇ ਭੇਡਾਂ ਡਰ ਕੇ ਭੱਜਦੀਆਂ ਨੇ, ਇਹਨਾਂ ਦਾ ਨਾਂ ਸੁਣਦਿਆਂ ਹੀ 3 ਵਾਰੀ ਚਰਚਾ ਵਿੱਚ, ਕਿਉਂਕਿ ਹਾਰ ਚੁੱਕਾ ਸੀ, ਇਸ ਵਾਸਤੇ ਗਿਆਨੀ ਦਿੱਤ ਸਿੰਘ ਜੀ ਦਾ ਨਾਮ ਸੁਣ ਕੇ ਹੀ ਉਹ ਤਾਂ ਡਰਦਾ ਦੂਰ ਰਸਤਾ ਹੀ ਬਦਲ ਲੈਂਦਾ ਸੀ। ਗਿਆਨੀ ਜੀ ਬੜੇ ਦੂਰ ਦ੍ਰਿਸ਼ਟ ਆਗੂ ਸਨ, ਕੌਮ ਦੀ ਨਿੱਘਰ ਦੀ ਹਾਲਤ ਨੂੰ ਕਿਵੇਂ ਅਤੇ ਕਿਸ ਤਰ੍ਹਾਂ ਸੁਧਾਰਨਾ ਹੈ, ਇਹ ਉਹਨਾਂ ਦੀ ਦੂਰ ਅੰਦੇਸ਼ੀ ਸੀ। ਉਹ ਇੱਕ ਆਗੂ ਹੋਣਾ ਉਹਨਾਂ ਨੂੰ ਇਹ ਸਮਝਦੇ ਸਨ ਕਿ ਇੱਕ ਦੂਰ ਦ੍ਰਿਸ਼ਟ ਦਾ ਆਗੂ ਹੋਣਾ ਬੜਾ ਜ਼ਰੂਰੀ ਹੈ ਕੌਮ ਦੀ ਵਿਗੜੀ ਹੋਈ ਨੂੰ ਸੁਧਾਰਨ ਦੇ ਲਈ। ਉਹਨਾਂ ਨੂੰ ਪਤਾ ਸੀ ਜੀ ਕੌਮ ਨੂੰ ਗੁਰਬਾਣੀ ਦੇ ਲੜ ਲਾ ਦਿੱਤਾ ਜਾਵੇ ਤਾਂ ਉਹ ਦਿਨ ਦੂਰ ਨਹੀਂ ਹਨ ਜਦੋਂ ਕੌਮ ਆਜ਼ਾਦੀ ਦੇ ਸੁਪਨੇ ਲੈਣ ਲੱਗ ਪਵੇਗੀ। ਮੈਂ ਅੱਜ ਵੀ ਇਹ ਗੱਲ ਕਹਿ ਰਿਹਾ ਹਾਂ, ਗੁਰੂ ਕੇ ਪਿਆਰਿਓ, ਗੁਰਬਾਣੀ ਦੇ ਲੜ ਲੱਗ ਕੇ ਦੇਖ ਲਓ, ਆਜ਼ਾਦੀ ਦੇ ਸੁਪਨੇ ਤੁਹਾਡੇ ਜੀਵਨ 'ਚ ਆਪਣੇ ਆਪ ਆਉਣਗੇ।
गुलामी दियां जजीरां कट्टण दियां गल्लां तुहाडे अंदर आप ही प्रगट होणगियां। वह गुलामी अंदर की भी है, वह गुलामी बाहर की भी है, वह शरीर की गुलामी भी है, मन की गुलामी भी है। जे गुरबाणी के सुपने असी लैने शुरू लैन लग जाइए तो आजादी के सुपने साडे जीवन में आके फिर साडू अंदरों चुचोणगे तो वगार नहीं हिला के कहणगे उठ भलिया सुत्या होया समा लंघता जा रहा है जाग, तो उन्होंने अपने जीवन में आजादी के उस मार्ग से तोर जिथे तेरी गुरु नानक की फुलवाड़ी नू दुनिया में शुभ और वड्याई मिल सकती हो। भावें एक ज्ञानी जी को अपने मनोरथ की पूर्ति लई वेले की हुकूमत नाल भी गंढ त्रुप करनी भी पई, समझौता भी करना पिया, पर असूलों की कायमी ते रह के समझौता किया जिहड़ी सब तो वड्डी गल है। हुकूमत का साथ लैना ये दो तरह होंदिया ने, एक हुंदा आत्म स अपने आप सरेंडर करके सिद्धांत नूं छिक्के ते टंग के, एक हुंदा है सिद्धांत नूं कायम रख के हुकूमतां कोलों अपना काम लैना। दोनों का बड़ा वड्डा फर्क है। हुकूमत नाल तालमेल रख के सिक्खी प्रचार लैनी ते हुकूमत नाल तालमेल रख के सिक्खी गवा लैनी, दोनों विच बहुत वड्डा फर्क है। ज्ञानी जित सिंह अंदर एक गुण सी कि दूरदर्शी आगू सन, वेले की हुकूमत के नाल साथ भी लिया, गण त्रुप रखी, लेकिन सिक्खी के सिद्धांतों बिल्कुल थले नहीं जान दिता। ये ज्ञानी जी की एक इतिहास दूरदृष्टि से। फिर निडर सन ज्ञानी जी, निर्भय भी सन, योधे भी सन, सच्ची गल कह लग्या कदी नहीं सी झिझकते। मैं पहले बेनती कर दी है सच की बाणी नानक आखे सच सुनासी सच की वेला का जिहड़ा मार्ग है सिक्खी का मार्ग है। भावें किन्ना भी वो बदले आप जी को मुआवजा देना पाया, नुकसान झलना पाया, बाबा खेम सिंह बेदी, महंत समेर सिंह पटना साहब वाले जिन्होंने खुले आम लोग पूजते सन, लेकिन आपने डट के उन्हों की विरोधता जी की अपने आप न सिख जे सिख पंथ के वाहिद नेता घुमाते सन, बाबा खेम सिंह बेदी, बाबा गुरमुख सिंह के विरुद्ध निकले हुए हुक्मनामे दियां धज्जियां आप जी ने उड़ा दित्तियां। इतिहासक गुरुद्वारों के पुजारियों देखो जिन्होंने गुंडे भी रखे हुए से उन्होंने नाल भी जाके ज्ञानी जीत सिंह जी ने टक्कर लई, उन्होंने भी डर नहीं सी, उन्हां नाल भी इन्होंने भय भय नहीं खाधा। इन्ने भय रखने वाले ज्ञानी जी निर्भय योधे सन, ते मित्रता भी कमाल दी थी। उन्होंने जीवन में देखते हाँ मित्र भी कमाल दे सन, ज्ञानी जी गुरसिख वांगू, हुण मैं लफ्ज़ वरत रहा गुरसिख वांगू सच्चे मित्र सन। सिक्खी की एक निशानी भी है कि मित्र नाल मित्र धरोना किया जाए, ये सिक्खी दे के भी गुण है। जो जिन्होंने असं मित्र कह दीए जे मित्र सचमुच तुहाड़ा मित्र है तो फिर उहदा ध्रोह ना कमाया जाए, जिन्हों आपने मित्र बना लिया उन्हें पूरी तरह मित्रता निभाई ज्ञानी जीत सिंह जी ने। ज्ञानी प्रोफेसर गुरमत सिंह जी जिन्होंने अकाल तख्त साहब की दुरवरतों करके उदों बेदी साहबजादिया ने सनातनी ज्ञानिया ने जो जो उन्होंने छेक दिता गया आप जी ने उन्होंने विरुद्ध ही फिर धुआंधार प्रचार किया, उन्होंने पैर जड़े से उखेड़ के रख दिते। हर हालत में ज्ञानी जी ने लिखता लिख के लैक्चर नाल उस वेले अपनी मित्रता जड़ी सी पूरी तरह निभाई। इरादा बड़ा दृढ़ सी ज्ञानी जीत सिंह जी का। गुरबाणी गुरसिखली गुरबाणी गुरसिखली एक जीवन का रस्ता है, एक मार्ग है सिख के लिए। इसते तुरन नाल इरादा दृढ़ बन जाता है, मनुख पक्के इरादे वाला बन जाता है। सारा इतिहास साडा गवाही दिंदा है कि गुरमत विच दृढ़ जिहड़ा मनुख होएगा वो अपना सब कुछ वार के भी कदी भी अपने सिक्खी सिद्धांत के उत्ते पहरा देने तो ढिल नहीं करता। जे सचमुच दे अंदर गुरबाणी है तो गुरबाणी ज्ञानी जी असल विच पले ही गुरबाणी की लोरियां विच सन। मैं क्योंकि जीवन आप जो शुरू किया गुरबाणी जी पले ही गुरबाणी की लोरियां विच सन ज्ञानी जीत सिंह जी। तो गरीबी के बावजूद भी आपने कभी दिल नहीं हारिया तो ना ही कभी दिल छड्डिया, मुसीबत भी झलिया, मुकदमे भी झले, लेकिन इरादा नहीं त्यागया। इरादा सी सिक्खी दे प्रचार को दुनिया तक लैके जाना और लैके गए। फिर ज्ञानी जी समाज सुधार बड़े तगड़े सन, ज्ञानी जी अनुमतियां के कर्मकांड उन्होंने कृतियां उन्होंने खिलाफ आप जी झंडा बरदार रहते रहे, उन्होंने दलील उन्होंने जुगतियां किसी ने ना मुकाबला किया तो ना कोई कर सकेगा, जिहड़ियां दलीलां ज्ञानी जी दिंदे सन। पछड़ियां श्रेणियां नूं गुरु जी जिन्हां नूं गुरु जी ने अपने नाल जोड़िया सी ज्ञानी जीत सिंह जी ने भी उस पछड़ियां श्रेणियां जिन्हां नूं असीं आप कह दिंदे हां
ਸ਼ਡਿਊਲ ਕਾਸਟ ਕਹਿ ਕੇ ਭੰਡਿਆ ਜਾਂਦਾ ਹੈ, ਪ੍ਰਚਾਰਿਆ ਜਾਂਦਾ ਹੈ, ਉਹਨਾਂ ਦੇ ਵਿੱਚੋਂ ਹੀ ਆਪ ਜੀ ਪੈਦਾ ਹੋ ਕੇ ਉਹਨਾਂ ਦੀ ਸਿੱਖੀ ਦੇ ਵਿੱਚ ਅਹਿਮ ਸਥਾਨ ਦਿਵਾਉਣ ਦੇ ਲਈ ਗਿਆਨੀ ਦਿੱਤ ਸਿੰਘ ਜੀ ਨੇ ਡਟ ਕੇ ਜਿਹੜਾ ਸਮਾਜ ਸੁਧਾਰ ਦਾ ਕੰਮ ਜਿਹੜਾ ਸੀ ਉਹ ਵੀ ਆਪਣੇ ਸਿਰ ਦੇ ਉੱਤੇ ਲਿਆ ਔਰ ਗੁਰਸਿੱਖੀ ਦੀ ਪਲਵਾੜੀ ਦੇ ਵਿੱਚ ਉਹਨਾਂ ਗੁਰੂ ਪਿਆਰਿਆਂ ਨੂੰ ਵੀ ਸ਼ਾਮਿਲ ਕੀਤਾ ਜਿਹੜੇ ਸੱਚਮੁੱਚ ਗੁਰੂ ਦੇ ਪਿਆਰ ਵਿੱਚ ਰੰਗੇ ਹੋਏ ਸਨ, ਜਿਹਨਾਂ ਨੂੰ ਛੋਟੀ ਸ਼੍ਰੇਣੀ ਵਿੱਚ ਜਨਮ ਲੈਣ ਕਰਕੇ ਕੋਈ ਨੇੜੇ ਨਹੀਂ ਸੀ ਆਉਣ ਦਿੱਤਾ, ਲੇਕਿਨ ਗਿਆਨੀ ਦਿੱਤ ਸਿੰਘ ਜੀ ਨੇ ਇਹੋ ਜਿਹੇ ਪ੍ਰਚਾਰ ਕਰਕੇ ਉਹਨਾਂ ਨੂੰ ਵੀ ਸਿੱਖੀ ਦੀ ਫਲਵਾੜੀ ਵਿੱਚ ਲਿਆ ਕੇ ਸ਼ਾਮਿਲ ਕਰ ਦਿੱਤਾ। ਆਪ ਜੀ ਨੇ ਆਨੰਦ ਵਿਆਹ ਦੇ ਉੱਤੇ ਜ਼ੋਰ ਦਿੱਤਾ, ਬ੍ਰਾਹਮਣਵਾਦ ਵੱਲੋਂ ਖੁੱਲ੍ਹੇ ਪਾਏ ਗਏ ਭੁਲੇਖੇ ਜਿਹੜੇ ਸਨ ਉਹਨਾਂ ਨੂੰ ਦੂਰ ਕਰਨ ਦੇ ਲਈ ਗਿਆਨੀ ਦਿੱਤ ਸਿੰਘ ਨੇ ਸਾਰਾ ਜੀਵਨ ਸੰਘਰਸ਼ ਦੇ ਉੱਤੇ ਲਾ ਦਿੱਤਾ। ਐਸਾ ਮਹਾਨ ਯੋਧਾ, ਮਹਾਨ ਹੀਰਾ, ਜਿਹਦੇ ਜੀਵਨ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਸੱਚਮੁੱਚ ਜੇ ਪ੍ਰਚਾਰਕ ਨੂੰ ਸਿੱਖੀ ਦੇ ਪ੍ਰਚਾਰਕ ਨੂੰ ਗੱਲ ਕਰਨੀ ਹੋਵੇ ਤਾਂ ਸਿੱਖੀ ਦੇ ਪ੍ਰਚਾਰਕ ਨੂੰ ਗਿਆਨੀ ਦਿੱਤ ਸਿੰਘ ਦੇ ਜੀਵਨ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ। ਇੱਕ ਪ੍ਰਚਾਰਕ ਨੂੰ ਗਿਆਨੀ ਦਿੱਤ ਸਿੰਘ ਦੇ ਜੀਵਨ ਦੇ ਵਿੱਚ ਆਈਆਂ ਔਕੜਾਂ ਅਤੇ ਉਹਨਾਂ ਨੂੰ ਦੂਰ ਕਰਨ ਦਾ ਢੰਗ, ਉਹ ਚੀਜ਼ਾਂ ਪੜ੍ਹ ਕੇ ਅਤੇ ਸੱਚਮੁੱਚ ਪ੍ਰਚਾਰ ਕਰਨ ਦਾ ਢੰਗ ਜਿਹੜਾ ਹੈ ਉਹ ਗਿਆਨੀ ਦਿੱਤ ਸਿੰਘ ਜੀ ਦੇ ਉਹਨਾਂ ਆਦਰਸ਼ਾਂ ਵਿੱਚੋਂ, ਕਿਉਂਕਿ ਉਹਨਾਂ ਨੇ ਉਹ ਢੰਗ ਵਰਤਿਆ ਜਿਹੜਾ ਗੁਰੂ ਸਾਹਿਬ ਨੇ ਵਰਤਿਆ ਸੀ ਕਿ ਗੁਰੂ ਦੀ ਫਲਵਾੜੀ ਨੂੰ, ਉਹਦੀ ਖੁਸ਼ਬੂ ਨੂੰ, ਸਿੱਖੀ ਦੀ ਫਲਵਾੜੀ ਨੂੰ ਸੰਸਾਰ ਤੱਕ ਪਹੁੰਚਾਉਣ ਦੇ ਲਈ ਇਹ ਯਤਨ ਜੋ ਗਿਆਨੀ ਦਿੱਤ ਸਿੰਘ ਨੇ ਕੀਤਾ, ਅੱਜ ਅਸੀਂ ਸਿੱਖ ਮਿਸ਼ਨਰੀ ਕਾਲਜ ਦੇ ਰੂਪ ਵਿੱਚ ਉਹ ਛੋਟਾ ਜਿਹਾ ਨਿਮਾਣਾ ਜਿਹਾ ਯਤਨ ਆਪ ਜੀ ਦੇ ਨਾਲ ਰੋਜ਼ ਦਾ ਰੋਜ਼ ਕਰਨ ਦਾ ਯਤਨ ਕਰਦੇ ਹਾਂ ਤਦ ਕਿ ਸਿੱਖੀ ਦੀ ਫਲਵਾੜੀ ਨੂੰ ਅਸੀਂ ਸੰਸਾਰ ਤੱਕ ਪਹੁੰਚਾ ਸਕੀਏ ਅਤੇ ਸਿੱਖੀ ਦੀ ਫਲਵਾੜੀ ਗੁਰਮਤਿ ਸਿੱਖੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆਂ ਦੇ ਵਿਚਕਾਰ ਦਾ ਸਾਡਾ ਸੁਪਨਾ ਵੀ ਪੂਰਾ ਹੋ ਜਾਏ। ਹੋਈਆਂ ਭੁੱਲ ਚੁੱਕ ਦੀ ਖਿਮਾ ਜੀ, ਆਪ ਜੀ ਪਿਆਰ ਸਤਿਪਦੇ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।